पंजाबी देखते हुए सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिਆਂ ਨੂੰ शाम के प्रोग्राम दे विच एक बारी फिर स्वागत करदे हां। यूनाइटेड स्टेट्स दे प्रेजिडेंट जो बाइडन इस वेले मिडल ईस्ट दे टूर ते पहुंचे हुए है वख मिडल ईस्टर्न लीडर्स दे नाल इजरायली लीडर्स दे नाल उन्हां दी मीटिंग्स चल रही हैं। ऑफ कोर्स तेल नूं लैके बहुत वड्डी समस्या जो डोमैसटिकली महसूस हो रही है ਉਹਦੇ ਵਿੱਚ अगर कोई भी रिलीफ वो लैके आ सकते हैं। इस चीज़ बारे सारी जानकारी सारी जो डिस्कशनस हैं वो इस वेले चल रही हैं मिडल ईस्ट दे विच। बट एक्सपर्ट्स का यही कहना है कि कोई भी तेल दे नाल जुड़ी हुई या कोई भी मिडल ईस्ट दे नाल प्रोग्रेसिव कोई भी एक्शन इहो जे तरीके दा it has to go through MBS, Crown Prince of Saudi Arabia, ਜਿਹਦਾ ਹਿਊਮਨ ਰਾਈਟਸ ਰੈਕਡ ਕਾਫੀ ਤੁਸੀਂ ਕਹਿ ਲਓ ਕੰਟਰੋਵਰਸ਼ਲ ਰਿਹਾ ਹੈ। ਰੀਸੈਂਟ ਟਾਈਮਸ ਦੇ ਵਿੱਚ ਖਾਸ ਕਰਕੇ ਪੱਤਰਕਾਰਾਂ ਲਈ ਇਹ ਜੋ ਹਿਊਮਨ ਰਾਈਟਸ ਰੈਕਡ ਹੈ ਇੱਕ ਬਹੁਤ ਹੀ ਵੱਡੇ ਲੈਵਲ ਤੇ ਫੀਚਰ ਹੁੰਦਾ ਹੈ ਜਦੋਂ ਵੀ ਗੱਲ ਚੱਕੀ ਜਾਂਦੀ ਹੈ ਕਿ ਯੂਨਾਈਟਿਡ ਸਟੇਟਸ ਤੇ ਸਾਊਦੀ ਅਰੇਬੀਆ ਦੇ ਕੀ ਸੰਬੰਧ ਹੋਣੇ ਚਾਹੀਦੇ ਹੈ। ਪ੍ਰੈਜ਼ੀਡੈਂਟ ਬਾਈਡਨ ਨੇ ਆਪ ਇਹ ਵੀ ਕਿਹਾ ਸੀ ਕਿ ਅਸੀਂ ਸਾਊਦੀ ਅਰੇਬੀਆ ਨੂੰ ਇੱਕ ਪਰਾਇਆ ਬਣਾ ਦਾਂਗੇ दुनिया दे विच। बट अज दी डेट दे विच उन्हां नूं वापस उत्थे जाके एक किस्म दी रीनैगोशिएशन करनी पै रही है। पर ऑल ऑफ दिस स्टफ इज़ टाइड इनटू डोमैसटिक प्रॉब्लम्स। ये सारी चीज़ां प्रेजिडेंट बाइडन नूं इस करके करनी पै रही हैं ਤੁਸੀਂ ਕਹਿ ਲਓ ਜੋ ਉਹਨਾਂ ਨੇ ਐਲਾਨ ਵੱਡੇ ਵੱਡੇ ਕੀਤੇ ਸੀ ਉਹਨਾਂ ਤੋਂ ਵਾਪਸ ਹਟਣਾ ਪੈ ਰਿਹਾ ਹੈ ਬਿਕੋਜ਼ ਡੋਮੈਸਟਿਕਲੀ ਅੱਜ ਦੀ ਡੇਟ ਦੇ ਵਿੱਚ ਜੋ ਸਥਿਤੀ ਯੂਨਾਈਟਿਡ ਸਟੇਟਸ ਵਿੱਚ ਡਿਵੈਲਪ ਹੋ ਰਹੀ ਹੈ ਉਹ ਨਾ ਕਿ ਸਿਰਫ ਡੇ ਟੂ ਡੇ ਅਮਰੀਕਨਸ ਨੂੰ ਬਹੁਤ ਹੀ ਚੈਲੰਜਿੰਗ ਮਹਿਸੂਸ ਹੋ ਰਹੀ ਹੈ ਬਟ ਡੈਮੋਕ੍ਰੈਟਸ ਲਈ ਪ੍ਰੈਜ਼ੀਡੈਂਟ ਬਾਈਡਨ ਲਈ ਨਵੰਬਰ ਦੇ ਵਿੱਚ ਐਂਡ 2024 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵਿੱਚ ਇੱਕ ਬਹੁਤ ਹੀ ਤੁਸੀਂ ਕਹਿ ਲਓ ਬੈਡ ਸਾਈਨ ਦਿਖਾ ਰਹੀਆਂ। सो इन चीज़ों को अलीविएट करने लिए खास करके जिथे एक पासे इन्फ्लेशन के नंबर्स 9% इन्फ्लेशन दे नंबर्स सब तो रीसेंट अनाउंस किए गए 1980 के टाइम के ये रैकड हैं। उस तो बाद 40 सालों के विच अज पहली बारी इस लैवल की इन्फ्लेशन महसूस हो रही है। भावें तेल के प्राइसिस थले भी डिग रहे हैं तद भी लोगों ओवरऑल महंगाई अज की डेट दे विच अमेरिकनस नूं सब तो वड्डी उन्हां लई सब तो वड्डी प्रायोरिटी बनी हुई है। एंड ये महंगाई ये जो इन्फ्लेशन है जो एकोनॉमिक क्राइसिस हले भी प्ले आउट हो रही है ਇਹਦਾ ਇੱਕ ਬਹੁਤ ਵੱਡਾ ਵਿਕਟਮ ਤੁਸੀਂ ਕਹਿ ਸਕਦੇ ਹੋ। ਖਾਸ ਕਰਕੇ ਜਦੋਂ ਅਸੀਂ ਫੈਡਰਲ ਰਿਜ਼ਰਵ ਦੇ ਰੀਸੈਂਟ ਐਕਸ਼ਨਸ ਦੀ ਗੱਲ ਕਰਦੇ ਹਾਂ ਇੱਕ ਬਹੁਤ ਵੱਡਾ ਵਿਕਟਮ ਇਸ ਸਾਰੇ ਸਿਨੈਰੀਓ ਦੇ ਵਿੱਚ ਯੂਨਾਈਟਿਡ ਸਟੇਟਸ ਦੀ ਹਾਊਸਿੰਗ ਮਾਰਕੀਟ ਬਣੀ ਹੋਈ ਹੈ। ਇਨ ਫੈਕਟ ਫੈਡਰਲ ਰਿਜ਼ਰਵ ਜਦੋਂ ਬਾਰ-ਬਾਰ ਰੇਟਸ ਇੰਟਰਸਟ ਰੇਟਸ ਚੱਕ ਰਿਹਾ ਇਨਫਲੇਸ਼ਨ ਨੂੰ ਕਾਮ ਡਾਊਨ ਕਰਨ ਲਈ ਉਹਦਾ ਡਾਇਰੈਕਟ ਇੰਪੈਕਟ ਹਾਊਸਿੰਗ ਮਾਰਕੀਟ 'ਤੇ ਮਹਿਸੂਸ ਹੋ ਰਿਹਾ ਹੈ। ਐਂਡ ਇਸ ਚੀਜ਼ ਦੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਪ੍ਰੋਗਰਾਮ ਪੇਸ਼ ਕਰਾਂਗੇ ਕਿ ਕਿਸ ਤਰ੍ਹਾਂ ਹਾਊਸਿੰਗ ਮਾਰਕੀਟ ਕਿਹੋ ਜਿਹੀ ਬਹੁਤ ਹੀ ਤੁਸੀਂ ਕਹਿ ਲਓ ਯੂਨੀਕ ਅਤੇ ਵਾਂਸ ਅਗੈਨ ਅਨਹਰਡ ਆਫ ਸਿਨੈਰੀਓਜ਼ ਦੇ ਥਰੂ ਲੰਘ ਰਹੀ ਹੈ। ਇਨ ਫੈਕਟ ਕੁਛ ਹੈਡਲਾਈਨ ਸਾਨੂੰ ਦੱਸਦੀਆਂ ਦੈਟ ਲਿਟਰਲੀ ਇਹ ਜੋ ਹਾਊਸਿੰਗ ਮਾਰਕੀਟ ਹੈ ਇਟਸ ਕ੍ਰੇਜ਼ੀ। ਇਹਨੂੰ ਸਮਝਣ ਲਈ ਸਾਨੂੰ ਥੋੜ੍ਹਾ ਜਿਹਾ ਇਸ ਕ੍ਰਾਈਸਿਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਐਂਡ ਥੋੜ੍ਹੀ ਜਿਹੀ ਜਾਣਕਾਰੀ ਹੋਣੀ ਚਾਹੀਦੀ ਕਿ ਜੋ ਫੈਡਰਲ ਰਿਜ਼ਰਵ ਕਰ ਰਿਹਾ ਹੈ ਉਹਦਾ ਕੀ ਨਤੀਜਾ ਹੋਏਗਾ ਹਾਊਸਿੰਗ ਮਾਰਕੀਟ 'ਤੇ ਬਿਕੋਜ਼ ਐਟ ਦੀ ਐਂਡ ਆਫ ਦ ਡੇ ਭਾਵੇਂ most individual stock market ਦੇ ਵਿੱਚ ਜਾਂ ਟ੍ਰੈਡੀਸ਼ਨਲ ਇਨਵੈਸਟਮੈਂਟਸ ਨਹੀਂ ਕਰਦੇ ਪ੍ਰੋਪਰਟੀਜ਼ ਦੇ ਵਿੱਚ ਰੀਅਲ ਏਸਟੇਟ ਦੇ ਵਿੱਚ ਖਾਸ ਕਰਕੇ ਸਾਡੀ ਕਮਿਊਨਿਟੀ ਦੀ ਇਨਵੈਸਟਮੈਂਟ ਬਹੁਤ ਵੱਡੇ ਲੈਵਲ 'ਤੇ ਪਾਈ ਜਾਂਦੀ ਹੈ। ਜਦੋਂ ਅਸੀਂ ਇਸ ਕਰੰਟ ਮਾਰਕੀਟ ਦੀ ਗੱਲ ਕਰਦੇ ਹਾਂ ਇੱਕ ਕ੍ਰਾਈਸਿਸ ਕਈ ਲੋਕੀ ਪ੍ਰੈਡਿਕਟ ਕਰ ਰਹੇ ਕਿ ਹਾਊਸਿੰਗ ਕ੍ਰਾਈਸਿਸ ਅਸੀਂ ਐਕਸਪੈਕਟ ਕਰ ਸਕਦੇ ਹਾਂ। ਇਨਫੈਕਟ ਨੈਕਸਟ ਹੈਡਲਾਈਨ ਤੁਸੀਂ ਵੇਖ ਸਕਦੇ ਹੋ ਇਸ ਹੀ ਕ੍ਰਾਈਸਿਸ ਬਾਰੇ ਕੀ ਵੱਡੀ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਇਨਫੈਕਟ ਇਹ ਜੋ ਕ੍ਰਾਈਸਿਸ ਹੈਗੀ ਇਟਸ ਡਾਇਰੈਕਟਲੀ ਟਾਈਡ ਇਨਟੂ ਅਗਰ ਇੱਕ ਰਿਸੈਸ਼ਨ ਆਉਂਦਾ ਹੈ
ਇਹ ਉਸ ਤਰ੍ਹਾਂ ਦੀ ਹਾਊਸਿੰਗ ਕ੍ਰਾਈਸਿਸ ਨਹੀਂ ਹੋਏਗੀ ਜਿਸ ਤਰ੍ਹਾਂ ਦੀ 2007 ਔਰ 8 ਦੇ ਵਿੱਚ 2010 ਤੱਕ ਮਹਿਸੂਸ ਕੀਤੀ ਗਈ, ਬਿਕਾਜ਼ ਉਹ ਇੱਕ ਹਾਊਸਿੰਗ ਬਬਲ ਸੀਗਾ। ਅੱਜ ਦੀ ਡੇਟ ਦੇ ਵਿੱਚ ਸਿਚੁਏਸ਼ਨ ਕੁਝ ਵੱਖਰੇ ਹੀ ਤਰੀਕੇ ਦੇ ਨਾਲ ਮਹਿਸੂਸ ਹੋ ਰਹੀ ਹੈ। ਇਨਫੈਕਟ ਇਹ ਕ੍ਰਾਈਸਿਸ ਦੇ ਵਿੱਚ ਵੱਡੀ ਓਪਰਚੁਨਿਟੀਜ਼ ਦੀ ਵੀ ਮਹਿਸੂਸ ਹੋ ਰਹੀਆਂ, ਖਾਸ ਕਰਕੇ ਜਦੋਂ ਇਨਵੈਸਟਮੈਂਟ ਦੀ ਗੱਲ ਆਉਂਦੀ ਹੈ। ਆਈ ਮੀਨ ਜਦੋਂ ਅਸੀਂ ਹਾਊਸਿੰਗ ਮਾਰਕੀਟ ਦੀ ਗੱਲ ਕਰਦੇ ਹਾਂ, ਕੁਝ ਹੀ ਸਮੇਂ ਪਹਿਲੇ ਅਸੀਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰ ਰਹੇ ਸੀ ਕਿ ਕਿਸ ਤਰ੍ਹਾਂ ਅਗਰ ਤੁਸੀਂ ਨਵੀਂ ਪ੍ਰੋਪਰਟੀ ਲੈਣ ਦੀ ਸੋਚ ਰਹੇ ਹੋ, ਇਹ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਮਾਰਕੀਟ ਵੈਲਿਊ ਤੋਂ ਉਸ ਪ੍ਰੋਪਰਟੀ ਦਾ ਲਿਸਟਿੰਗ ਪ੍ਰਾਈਸ 20, 30, 50 ਹਜ਼ਾਰ ਉੱਤੇ ਹੋ ਸਕਦਾ ਹੈ। ਅੱਜ ਦੀ ਡੇਟ ਵਿੱਚ ਇਹ ਚੀਜ਼ ਹੁਣ ਬਿਲਕੁਲ ਟਰੂ ਨਹੀਂ ਹੈਗੀ। ਆਲਰੇਡੀ ਕੁਝ ਮਹੀਨਿਆਂ ਦੇ ਵਿੱਚ ਜੋ ਪ੍ਰਾਈਸਿਸ ਹਨ ਉਹ ਥੋੜ੍ਹੇ ਲੈਵਲ ਆਊਟ ਹੋਏ ਹਨ। ਐਂਡ ਆਲ ਆਫ ਦਿਸ, ਇਹ ਜੋ ਸਾਰੀ ਰੀਸੈਂਟ ਐਕਸ਼ਨਸ ਹਨ, ਇਹਦੇ ਕਰਕੇ ਸ਼ਾਇਦ ਅੱਜ ਦੀ ਡੇਟ ਦੇ ਵਿੱਚ ਤੁਸੀਂ ਇਹ ਮੰਨ ਸਕਦੇ ਹੋ ਕਿ ਥੋੜ੍ਹੀ ਜਿਹੀ ਮਾਰਕੀਟ ਬਾਇਰਸ ਲਈ ਹੋਰ ਫਰੈਂਡਲੀ ਹੋ ਰਹੀ ਹੈ। ਜਿੱਥੇ ਪਹਿਲੇ ਤੁਸੀਂ ਓਵਰਪੇ ਕਰ ਰਹੇ ਸੀ, ਅੱਜ ਦੀ ਡੇਟ ਦੇ ਵਿੱਚ ਸ਼ਾਇਦ ਤੁਸੀਂ ਓਵਰਪੇ ਨਾ ਕਰੋ, ਬਟ ਤੁਹਾਡਾ ਇੰਟਰਸਟ ਰੇਟ, ਤੁਹਾਡਾ ਮੌਰਗੇਜ ਜ਼ਰੂਰ ਵੱਧ ਗਿਆ ਹੈ। ਇਹਦੇ ਵੀ ਕੁਝ ਵੱਡੇ ਕੌਨਸੀਕੁਐਂਸਿਸ ਹਨ, ਖਾਸ ਕਰਕੇ ਕਿ ਕਿਸ ਤਰ੍ਹਾਂ ਲੋਕੀ ਕੁਆਲੀਫਾਈ ਕਰ ਰਹੇ, ਨਹੀਂ ਕਰ ਰਹੇ। ਬਟ ਵਾਂਸ ਅਗੇਨ ਇਹ ਸਾਰੀ ਚੀਜ਼ਾਂ ਜੁੜੀਆਂ ਹੋਈਆਂ ਫੈਡਰਲ ਰਿਜ਼ਰਵ ਦੇ ਐਕਸ਼ਨਸ ਦੇ ਨਾਲ। ਸੋ ਇਨ ਸਾਰੀ ਚੀਜ਼ਾਂ ਨੂੰ ਸਮਝਣ ਲਈ, ਖਾਸ ਕਰਕੇ ਮਾਰਕੀਟ ਦੇ ਵਿੱਚ ਕੀ ਕੁਝ ਡਿਵੈਲਪ ਹੋ ਰਿਹਾ ਹੈ, ਅੱਜ ਸਾਡੇ ਨਾਲ ਬਹੁਤ ਵਧੀਆ ਗੈਸਟ ਜੁੜੇ ਹਨ। ਉਹ ਸਾਨੂੰ ਸਾਰੀ ਜਾਣਕਾਰੀ ਦੇਣਗੇ ਕਿ ਕਿਸ ਡਾਇਰੈਕਸ਼ਨ ਦੇ ਵਿੱਚ ਮਾਰਕੀਟ ਜਾ ਰਹੀ ਹੈ। ਤੁਸੀਂ ਖਰੀਦਣ ਦੀ, ਵੇਚਣ ਦੀ ਸੋਚ ਰਹੇ ਹੋ, ਭਾਵੇਂ ਤੁਸੀਂ ਰੈਂਟਲ ਮਾਰਕੀਟ ਦੇ ਵਿੱਚ ਵੀ ਇਨਵੋਲਵਡ ਹੋ ਇਨਵੈਸਟਮੈਂਟ ਪ੍ਰੋਪਰਟੀ ਦੇ ਤੌਰ 'ਤੇ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਤੇ ਅਗਲੇ ਸਾਲ ਦੇ ਵਿੱਚ ਖਾਸ ਕਰਕੇ ਸਰਕਾਰ ਵੱਲੋਂ ਜੋ ਐਕਸ਼ਨਸ ਲਿੱਤੇ ਜਾ ਰਹੇ ਉਹ ਤੁਹਾਨੂੰ ਕਿਸ ਤਰ੍ਹਾਂ ਇੰਪੈਕਟ ਕਰ ਸਕਦੇ ਆ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਭਾਵੇਂ ਤੁਸੀਂ ਰੀਅਲ estate ਦੇ ਨਾਲ ਜੁੜੇ ਹੋਏ ਹੋ, ਨਹੀਂ ਜੁੜੇ ਹੋਏ, ਸੋਚ ਰਹੇ ਹੋ ਕਿ ਪ੍ਰੋਪਰਟੀ ਦੇ ਵਿੱਚ ਇਨਵੈਸਟਮੈਂਟ ਪਾਈ ਜਾਏ ਪਹਿਲੇ, ਭਾਵੇਂ ਉਹ ਤੁਹਾਡਾ ਫਰਸਟ ਹੋਮ ਪਰਚੇਜ਼ ਹੋਏ ਜਾਂ ਇਨਵੈਸਟਮੈਂਟ ਪ੍ਰੋਪਰਟੀ ਹੋਏ, ਹਾਊਸਿੰਗ ਮਾਰਕੀਟ ਨੂੰ ਲੈ ਕੇ ਬਹੁਤ ਹੀ ਇੱਕ ਅਜੀਬ ਸਿਨੈਰੀਓ ਡਿਵੈਲਪ ਹੋਇਆ ਹੋਇਆ। ਇਸ ਇਨਵਾਇਰਮੈਂਟ ਦੇ ਵਿੱਚ ਫੈਡਰਲ ਰਿਜ਼ਰਵ ਵੱਲੋਂ ਜੋ ਬਾਰ-ਬਾਰ ਡਿਫਰੈਂਟ ਡਾਇਰੈਕਸ਼ਨਸ ਲਿੱਤੀਆਂ ਜਾ ਰਹੀਆਂ ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ, ਉਹਦੇ ਕਰਕੇ ਹਾਊਸਿੰਗ ਮਾਰਕੀਟ 'ਤੇ ਕੀ ਇੰਪੈਕਟ ਹੋ ਰਿਹਾ ਤੇ ਡੇ ਟੂ ਡੇ ਤੁਹਾਡੇ ਪ੍ਰੋਪਰਟੀ ਪਰਚੇਸਿਸ 'ਤੇ ਕਿਸ ਤਰ੍ਹਾਂ ਦਾ ਇੰਪੈਕਟ ਹੋਏਗਾ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਨ ਲਈ ਤੇ ਥੋੜ੍ਹੀ ਜਿਹੀ ਇਸ ਸਥਿਤੀ ਬਾਰੇ ਸਾਨੂੰ ਥੋੜ੍ਹੀ ਜਿਹੀ ਨੌਲੇਜ ਦੇਣ ਲਈ ਅੱਜ ਸ਼ਾਮ ਦੇ ਗੈਸਟ ਸਾਡੇ ਨਾਲ ਜੁੜੇ ਹਨ। ਹਾਊਸਿੰਗ ਮਾਰਕੀਟ ਰੀਅਲ estate ਐਕਸਪਰਟ ਹਰਮਨ ਸਿੰਘ ਜੀ। ਸਭ ਤੋਂ ਪਹਿਲੇ ਹਰਮਨ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। So good to have you back, Herman ji. Omni Mortgage ਨਿਊਯਾਰਕ ਦੀ ਇਸ ਕਮਿਊਨਿਟੀ ਨੂੰ ਕਿੰਨੇ ਡੈਕੇਡਸ ਤੋਂ ਸਰਵ ਕਰ ਰਿਹਾ ਹੈ ਵਿਦ ਆਲ ਆਫ देयर ਰੀਅਲ estate ਨੀਡਸ। ਸੋ ਤੁਹਾਡੇ ਕੋਲ ਨਾ ਕਿ ਸਿਰਫ ਪ੍ਰੋਫੈਸ਼ਨਲ ਐਕਸਪੀਰੀਅੰਸ ਹੈ, ਬਟ ਇੱਕ ਮੈਂ ਕਹਾਂਗੀ ਲੌਂਗ ਟਰਮ ਤਜਰਬਾ ਹੈਗਾ ਕਿ ਕਿਸ ਤਰ੍ਹਾਂ ਹਾਊਸਿੰਗ ਮਾਰਕੀਟ ਦੇ ਕੁਝ ਟ੍ਰੈਂਡਸ ਪਲੇ ਆਊਟ ਹੁੰਦੇ ਆ। ਬਟ ਈਵਨ ਵਿਦ ਦੈਟ ਕਾਈਂਡ ਆਫ ਐਕਸਪੀਰੀਅੰਸ ਜੋ ਅੱਜ ਕੱਲ੍ਹ ਹੋ ਰਿਹਾ ਹੈ, ਇਟ ਸੀਮਸ ਸੋ kind of out of the blue. Recently ਤੁਸੀਂ ਜਦੋਂ ਲਾਸਟ ਟਾਈਮ ਸਾਡੇ ਨਾਲ ਜੁੜੇ ਸੀ, ਅਸੀਂ ਗੱਲ ਕਰ ਰਹੇ ਸੀ ਕਿ ਕਿਸ ਤਰ੍ਹਾਂ ਜੋ ਹਾਊਸਿੰਗ ਮਾਰਕੀਟ ਹੈ ਇਸ ਵੇਲੇ ਇਟਸ ਨਾਟ ਅਬਨੋਰਮਲ ਕਿ ਤੁਸੀਂ ਕਿਸੇ ਵੀ ਮਾਰਕੀਟ ਵੈਲਿਊ, ਕਿਸੇ ਵੀ ਪ੍ਰੋਪਰਟੀ ਦੇ ਮਾਰਕੀਟ ਵੈਲਿਊ ਤੋਂ ਉੱਤੇ 20-30 ਹਜ਼ਾਰ ਆਰਾਮ ਨਾਲ ਪੇ ਕਰ ਰਹੇ ਹੋ। ਸੋ ਸਰਟਨਲੀ ਅ ਸੈਲਰਸ ਮਾਰਕੀਟ। ਬਟ ਅੱਜ ਦੀ ਡੇਟ ਦੇ ਵਿੱਚ ਸਿਚੁਏਸ਼ਨ ਥੋੜੀ ਚੇਂਜ ਹੋ ਚੁੱਕੀ ਹੈ। ਥੈਂਕ ਯੂ ਫੈਡਰਲ ਰਿਜ਼ਰਵ ਫॉर दैट। ਹਰਮਨ ਜੀ, ਲੈਟਸ ਸਟਾਰਟ ਆਊਟ ਵਿਦ ਦ ਓਵਰਆਲ ਸਟੇਟ ਆਫ ਦ ਮਾਰਕੀਟ। ਇਸ ਵੇਲੇ ਕੀ ਕੁਝ ਹੋ ਰਿਹਾ ਹੈ ਹਾਊਸਿੰਗ ਮਾਰਕੀਟ ਦੇ ਵਿੱਚ? ਪਹਿਲੇ ਮੇਰੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਜਸਟ ਪੰਜਾਬ ਅਸੀਂ ਆਫਟਰ ਲੌਂਗ ਟਾਈਮ ਵੀ ਬੈਕ ਔਨ ਦ ਸ਼ੋ ਅਗੇਨ, ਸੋ ਇਟਸ ਗੁੱਡ ਟੂ ਬੀ ਬੈਕ ਐਂਡ ਗੁੱਡ ਟੂ ਬੀ ਟਾਕਿੰਗ ਟੂ ਅਸ਼ਮੀਤਾ ਜੀ, ਤੁਹਾਡੇ ਨਾਲ ਸ਼ੇਅਰਿੰਗ ਸਮ ਇਨਫੋਰਮੇਸ਼ਨ ਫॉर द people like they and helping them their question and worries। and I thought ਬੜੀ worry ਚੱਲਦੀ ਪਈ ਸਭ ਨੂੰ ਕਿ ਵੀ ਅਸੀਂ ਕਰ ਲਈਏ ਨਾ ਲਈਏ, ਕਰ ਲਵਾਂਗੇ ਤੇ ਕੀ ਹੋਏਗਾ। ਹੋਇਆ ਦਿਸ ਦ ਫਾਸਟੈਸਟ ਇੰਟਰਸਟ ਜਿਹੜਾ ਵਧਿਆ ਜੋ ਮੇਰੇ ਲਾਈਫ ਕੈਰੀਅਰ 'ਚ ਮੈਨੂੰ 30 ਸਾਲ ਕੰਮ ਕਰਦੇ ਹੋ ਗਏ ਕਿ ਇੰਨੀ ਜਲਦੀ ਜਿਹੜਾ ਜਨਵਰੀ 'ਚ ਅਸੀਂ ਕਲੋਜ਼ ਕਰ ਰਹੇ ਸੀ 3% ਉੱਤੇ, ਟੁਡੇ ਉਹ ਅਸੀਂ 5.5 5.5 ਤੇ ਕਲੋਜ਼ ਕਰ ਰਹੇ। ਵੈਰੀ ਅਨਫੋਰਚੂਨੇਟ ਹੈਪਨ ਜੋ ਹੋਇਆ ਕੰਟਰੀ ਵਿੱਚ। ਇਨਫਲੇਸ਼ਨ ਵੱਧ ਰਹੀ ਹੈ ਕਾਫੀ ਜ਼ਿਆਦਾ। ਗਵਰਨਮੈਂਟ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਕਿ ਇਨਫਲੇਸ਼ਨ ਨੂੰ ਵਧਾਉਣ ਵਾਸਤੇ, ਕਿ ਘਟਾਉਣ ਵਾਸਤੇ ਇੰਟਰਸਟ ਰੇਟ ਨੂੰ ਵਧਾਏ ਜਾਣ ਕਿ ਥੋੜੀ ਜਿਹੀ ਇਕਨੋਮੀ ਸਲੋ ਹੋਵੇ। ਮਹਿੰਗਾਈ ਹੋ ਰਹੀ ਹੈ,
हर पासों दिक्कत हो रही है, गैस प्राइस बढ़ गई ने, काफ़ी इंप्लॉई ਜਿਹੜੇ ਆਪਣੇ ਡਰਾਈਵ ਕਰਕੇ ਕੰਮ ਤੇ ਜਾਂਦੇ ਸੀ ਉਹਨਾਂ ਨੂੰ ਪਿੰਚ ਲੱਗਿਆ ਕਿਉਂਕਿ ਉਹਨਾਂ ਦਾ ਗੈਸ ਦਾ ਬਿੱਲ $100-200 ਵੱਧ ਗਿਆ ਐਂਡ ਸਾਨੂੰ ਕਾਲਾਂ ਆਉਂਦੀਆਂ ਨੇ ਕਿ ਦੇਖੋ ਸਾਡਾ ਬਜਟ ਕਰਕੇ ਵੀ ਆ ਬਜਟਿੰਗ ਵੀ ਕੈਨਟ ਅਫੋਰਡ ਐਨੀ ਮੋਰ ਕਿ ਵੀ ਅਸੀਂ $200-250 ਗੈਸ ਐਕਸਟਰਾ ਪੇ ਕਰ ਰਹੇ ਹਾਂ ਤੇ ਨਾ ਉਹਨਾਂ ਤੋਂ ਰੇਟ ਵੱਧ ਗਏ ਨੇ ਤੇ ਜਿਹੜੇ ਕੁਆਲੀਫਾਈ ਕੀਤੇ ਸੀ ਅਸੀਂ ਕਲਾਇੰਟ ਉਹ ਅੱਜ ਉਹ ਕਲਾਇੰਟ ਸੇਮ ਬਾਇਰ ਨੇ 50% ਕੁਆਲੀਫਾਈ ਨਹੀਂ ਕਰ ਰਹੇ ਨਾ ਕਿ ਇਹਨਾਂ ਦੇ ਘਰ ਨਹੀਂ ਲੈਣਾ ਚਾਹੁੰਦੇ ਅਸੀਂ ਇੱਕ ਬੜਾ ਯੂਨੀਕ ਸਿਚੁਏਸ਼ਨ ਜੋ ਮਾਰਕੀਟ ਸਿਸਟਮ ਚੱਲ ਰਹੀ ਹੈ ਕਿ ਇਟਸ ਵੈਰੀ ਸਟ੍ਰੇਂਜ ਕਿ ਬਾਇਰ ਹਜੇ ਉਹਨਾਂ ਹੀ ਮਾਰਕੀਟ 'ਚ ਹੈਗਾ ਜਿੰਨਾ ਪਹਿਲੇ ਸੀਗਾ ਬਟ ਅਨਫੋਰਚੂਨੇਟਲੀ ਇੰਟਰਸਟ ਰੇਟ ਵਧਣ ਕਰਕੇ ਆਲਮੋਸਟ 30-40% ਬਾਇਰ ਕੁਆਲੀਫਾਈ ਨਹੀਂ ਕਰ ਰਹੇ ਉਸ ਕਰਕੇ ਉਹ ਬਾਇਰ ਸਾਈਡ ਲਾਈਨ ਤੇ ਬੈਠੇ ਹੋਏ ਨੇ ਦੇ ਸਟਿਲ ਵੇਟਿੰਗ ਕਿ ਅਗਰ ਮਾਰਕੀਟ ਥੋੜੀ ਬੈਟਰ ਹੋਵੇ ਰੇਟ ਥੋੜੇ ਘਟਣ ਦੇ ਵਿਲ ਕੁਆਲੀਫਾਈ ਹੁਣ ਸਾਨੂੰ ਐਵਰੀ ਵੀਕ ਦਿੱਕਤ ਆਉਂਦੀ ਹੈ ਕਿ ਕਿਸੇ ਦਾ ਲੋਨ ਅਸੀਂ ਕੁਆਲੀਫਾਈ ਕੀਤਾ ਸੀ 2 ਮਹੀਨੇ ਪਹਿਲੇ 2.5 ਮਹੀਨੇ ਪਹਿਲੇ ਅੱਜ ਉਹ ਕੁਆਲੀਫਾਈ ਨਹੀਂ ਕਰ ਰਹੇ ਕਿਉਂਕਿ ਰੇਟ ਵੱਧ ਗਏ ਦੇ ਆਰ ਸਟਿਲ ਇਨ ਲਾਈਨ ਹੁਣ ਤੁਸੀਂ ਵੀਕਐਂਡ ਤੇ ਜਾਂਦੇ ਹੋ ਹਜੇ ਵੀ ਕਿਸੇ ਘਰਾਂ ਦੀ ਵਾਰ ਲਾਈਨਾਂ ਲੱਗੀਆਂ ਹੋਈਆਂ ਨੇ ਇਹ ਨਹੀਂ ਕਿ ਮਾਰਕੀਟ ਸਲੋ ਹੋਈ ਹੈ ਦੇ ਆਰ ਸਟਿਲ ਲਾਈਨਸ ਘਰ ਦੇ ਪਰ ਥੋੜਾ ਹਜੇ ਵੀ ਰਸ਼ ਹੈਗਾ ਵੇ ਮਗਰ ਕੀ ਹੈ ਕਿ ਬਾਇਰ ਜਾਂਦੇ 10-15 ਬਾਇਰ ਜਾਂਦੇ ਨੇ ਉਹਨਾਂ ਚੋਂ ਜਿਹੜੇ ਕੁਆਲੀਫਾਈਡ ਹੁੰਦੇ ਨੇ 4-5-6 ਨੇ ਕਿਉਂਕਿ ਬਿਕਾਜ਼ ਆਫ ਇੰਟਰਸਟ ਰੇਟ ਹਾਈ ਹੋਣ ਕਰਕੇ ਵਧਣ ਕਰਕੇ ਉਹਨਾਂ ਦਾ ਥੋੜਾ ਜਿਹਾ ਕੁਆਲੀਫਿਕੇਸ਼ਨ ਘੱਟ ਗਈ ਸੋ ਮਾਰਕੀਟ ਇਜ਼ ਵੈਰੀ ਯੂਨੀਕ ਇਹਦੇ ਵਾਸਤੇ ਅਗਰ ਤੁਹਾਨੂੰ ਕੋਈ ਪਰਸਨਲ ਕੁਐਸਚਨ ਹੈ ਕਿ ਤੁਸੀਂ ਲੈਣਾ ਚਾਹੁੰਦੇ ਹੋ ਵਾਟ ਆਰ ਦ ਆਲਟਰਨੇਟ ਅਗਰ ਤੁਸੀਂ 20-25-30% ਡਾਊਨ ਦੇ ਰਹੇ ਹੋ ਵੀ ਹੈਵ ਪ੍ਰੋਗਰਾਮਸ ਜਿਹਨਾਂ 'ਚ ਇਨਕਮ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਮੈਟਰ ਕਰਦੀ ਤੁਸੀਂ ਉਸ ਪ੍ਰੋਗਰਾਮ 'ਚ ਆ ਕੇ ਕੁਆਲੀਫਾਈ ਕਰ ਸਕਦੇ ਹੋ ਰੇਟ ਜ਼ਿਆਦਾ ਹੋਣਗੇ ਹੁਣ ਸਾਡੇ ਕੋਲ ਕਈ ਇਹੋ ਜਿਹੇ ਕਲਾਇੰਟ ਆਉਂਦੇ ਨੇ ਕਹਿ ਦਿੰਦੇ ਅਸੀਂ ਘਰ ਲੈਣਾ ਹੀ ਲੈਣਾ ਅਸੀਂ ਘਰ ਦੇਖਣਾ ਸ਼ੁਰੂ ਕਰਤਾ ਹੈ ਬੱਚਿਆਂ ਨੂੰ ਦੇਖ ਮਾਰਕੀਟ ਜਾ ਰਿਹਾ ਸਕੂਲ ਚੇਂਜ ਕਰਨਾ ਹੈ ਵੀ ਡੋਂਟ ਮਾਈਂਡ ਸਮ ਆਫ ਦ ਕਲਾਇੰਟ ਅਸੀਂ ਵੇਖਿਆ ਕਿ 7% ਤੱਕ ਰੇਟ ਤੇ ਕਲੋਜ਼ ਕਰ ਰਹੇ ਨੇ ਜਿਹੜੇ ਪੇਮੈਂਟ ਬੜੀ ਹਾਈ ਬਣਦੀ ਹੈ ਬੰਦੇ ਕਹਿੰਦੇ ਨਹੀਂ ਜੀ ਕੋਈ ਗੱਲ ਨਹੀਂ ਅਸੀਂ 5-6 ਮਹੀਨੇ ਬਾਅਦ ਪਿੰਚ ਲੱਗੇਗਾ ਫਿਰ ਅਸੀਂ ਰੀਫਾਈਨੈਂਸ ਕਰਾ ਲਾਂਗੇ ਜਨਵਰੀ-ਫਰਵਰੀ ਵਿੱਚ ਇਨਕਮ ਫਾਈਲ ਕਰਕੇ so it's case by case it's a different situation people ਹਜੇ ਵੀ ਬਾਇਰ ਬੜੇ ਨੇ ਮਾਰਕੀਟ ਦੇ ਵਿੱਚ but not qualified ਉਧਰੋਂ ਸੈਲਰ ਜਿਹੜੇ ਨੇ still getting the prices not 20-30-40,000 above anymore ਹੁਣ ਐਵੇਂ ਕਿ ਮਾਰਕੀਟ ਹੋ ਗਈ ਹੈ ਜੇ ਤੁਹਾਡੀ ਪ੍ਰਾਈਸ ਦੇ ਆਸ-ਪਾਸ ਪ੍ਰਾਈਸ ਤੁਹਾਨੂੰ ਘਰ ਮਿਲ ਜਾਂਦਾ ਹੋਵੇ some houses ਹਜੇ ਵੀ ਓਵਰ ਪ੍ਰਾਈਸ ਜਾਂਦੇ ਨੇ but most of them are coming to a price level they might start coming down ਥੋੜਾ ਘੱਟ ਹੋ ਜਾਣਗੇ ਉਹਦੀ 7 ਲੱਖ ਦਾ ਘਰ ਲਗਾ ਤੇ ਤੁਹਾਨੂੰ ਸ਼ਾਇਦ 6-90 ਚ ਮਿਲ ਜਾਵੇ but that market trend ਚੱਲ ਰਿਹਾ ਅੱਜ ਕੱਲ ਕੋਈ ਕ੍ਰੈਸ਼ ਹੋਣ ਦੇ ਚਾਂਸਸ we don't think so ਕਿ ਇੰਨਾ ਜ਼ਿਆਦਾ ਕੋਈ ਕ੍ਰੈਸ਼ ਮੇਜਰ ਮਾਰਕੀਟ 'ਚ ਹੋਣ ਵਾਲਾ ਹੈਗਾ ਕਿ ਹਾਊਸਿੰਗ ਮਾਰਕੀਟ ਵਿੱਚ ਅਗਰ ਰੇਟ ਵਧੇ ਰਹੇ ਹੋਰ next 2-3 times that's what they're saying ਕਿ ਹੋਰ ਵਧਾਣਗੇ then ਉਸ ਵੇਲੇ ਦੁਬਾਰਾ ਅਸੀਂ ਸ਼ੋਅ ਤੇ ਆਵਾਂਗੇ and then ਤੁਹਾਨੂੰ ਅਸੀਂ ਦੁਬਾਰਾ ਅਪਡੇਟ ਦੇਵਾਂਗੇ ਅਕਤੂਬਰ-ਨਵੰਬਰ ਦੇ ਵਿੱਚ ਕਿ ਉਸ ਵੇਲੇ ਮਾਰਕੀਟ ਕੀ ਹੈ and ਕੀ ਹੋਣ ਵਾਲਾ ਜੀ ਕਿ ਰਾਈਟ ਨਾਓ ਲੱਗ ਰਿਹਾ ਹੈ ਕਿ ਬਾਇਰਸ ਆਰ ਸਟਿਲ ਕਾਲਿੰਗ ਬਾਇਰਸ ਸਾਨੂੰ ਵੀ ਦੋ ਪ੍ਰੀ ਕੁਆਲੀਫਿਕੇਸ਼ਨਸ ਕਰ ਰਹੀਆਂ ਅਸੀਂ ਘਰ ਬੈਠੇ ਹਾਂ 2 ਬਾਇਰਸ ਨੂੰ ਪ੍ਰੀ ਕੀਤਾ ਉਹਨਾਂ ਨੂੰ So buyers are still calling. अजय भी अपनी जानकारी लेना चाहते हैं कि कार वैसी लइए ना लइए. There is a question still in the market. Absolutely. Herman ji, ਤੁਸੀਂ 2-3 ਚੀਜ਼ਾਂ ਇੱਥੇ ਮੈਂਸ਼ਨ ਕੀਤੀਆਂ that I want to discuss ਥੋੜੇ ਜਿਹੇ ਹੋਰ ਗਹਿਰਾਈ ਦੇ ਵਿੱਚ you know the most I think ਜੋ significant ਚੀਜ਼ ਲੋਕਾਂ ਲਈ ਉਹ ਇਸ ਵੇਲੇ ਐਕਸਪੀਰੀਅੰਸ ਕਰ ਰਹੇ it's like you said ਜਿੱਥੇ ਪਹਿਲੇ ਹਾਊਸਿੰਗ ਪ੍ਰਾਈਸਿਸ almost over inflate ਹੋ ਕੇ ਪ੍ਰੋਪਰਟੀਜ਼ ਵਿਕ ਰਹੀਆਂ ਸੀ ਉੱਥੇ ਉਹ ਥੋੜਾ ਜਿਹਾ ਉੱਥੇ ਰਿਲੀਫ ਆਇਆ ਲੈਵਲ ਆਊਟ ਹੋਈਆਂ do you kind of touched on this but do you think ਅਗਲੇ 3-4-5-6 ਮਹੀਨਿਆਂ ਦੇ ਵਿੱਚ prices significant amount ਡਿੱਗਣਗੇ like below market value or you think ਕਿ ਜਿਸ ਲੈਵਲ ਤੇ ਅਸੀਂ ਪਹੁੰਚੇ ਹਾਂ it's going to stay about the same for the next 6 months ਦੇਖੋ ਜੋ ਗਵਰਨਮੈਂਟ ਕਰਨਾ ਚਾਹੁੰਦੀ ਹੈ ਕਿ ਇਨਫਲੇਸ਼ਨ ਨੂੰ ਕੰਟਰੋਲ ਕਰਕੇ to start bringing the inflation down ਅਗਰ ਉਹ ਡਾਊਨਵਰਡ ਹੋ ਗਈ interest rate will start coming down ਕਿਉਂਕਿ ਜੋ ਮੇਰੇ ਲਾਈਫ ਕੈਰੀਅਰ ਦੇ ਵਿੱਚ ਜੋ ਸਾਡਾ ਐਵਰੇਜ ਇੰਟਰਸਟ ਰੇਟ ਰਿਹਾ ਹੈ ਉਹ ਬਿਟਵੀਨ 4.25 to 4.75 ਰਿਹਾ ਇਹ ਅਗਰ ਉਹ ਰੇਟ ਚੱਲਦਾ ਰਿਹਾ ਫੋਰਐਵਰ ਤੇ ਅਗਰ ਉਹੀ ਰੇਟ ਦੁਬਾਰਾ ਮਾਰਕੀਟ 'ਚ ਆ ਗਿਆ ਆਈ ਥਿੰਕ ਮਾਰਕੀਟ ਵਿਲ ਬੀ ਹੈਲਥੀ ਮਾਰਕੀਟ ਵਿਲ ਬੀ ਸਟੈਡੀ ਜੋ ਮੈਂ ਵੇਖੀ ਆਪਣੇ ਕੈਰੀਅਰ ਦੇ ਵਿੱਚ ਇਹ ਜਿਹੜੇ ਰੇਟ 3% ਸੀਗੇ ਦੇ ਵਰ ਵੈਰੀ ਰੇਅਰਲੀ ਹੈਪਨ ਕਿ 10% ਜਾਂ ਅੰਡਰ 3% ਰੇਟ ਜਿਹੜੇ ਸੀਗੇ ਦੈਟ ਨੈਵਰ ਹੈਪਨਡ ਪਹਿਲੀ ਵਾਰ ਹੋਇਆ ਹੋਪਫੁਲੀ ਦੁਬਾਰਾ ਹੋਣ ਕਿ ਲੋਕ ਜ਼ਿਆਦਾ ਕਰ ਲੈ ਸਕਣ ਬਟ ਚਾਂਸਸ ਆਰ ਵੈਰੀ ਸਲਿਮ ਇਨ ਨੀਅਰ ਫਿਊਚਰ ਦੇ ਵਿੱਚ ਪਰ ਇਹ ਕਿ ਕਿਆ ਰੇਟ 4 ਦੇ 4.5 ਦੀ ਰੇਂਜ ਆ ਜਾਣਗੇ ਦੈਟਸ ਪੋਸਿਬਿਲਿਟੀ ਨੈਕਸਟ ਈਅਰ ਮਾਰਕੀਟ ਵਿਲ ਪਿਕ ਅਪ ਮਾਰਕੀਟ ਵਿਲ ਗੋ ਬੈਕ ਔਨ ਅਗੇਨ ਹਾਊਸਿੰਗ ਮਾਰਕੀਟ ਕਿਉਂਕਿ ਇਸ ਟਾਈਮ ਕੀ ਹੈ ਕਿ ਜਿਵੇਂ ਜੌਬ ਮਾਰਕੀਟ ਸਟਰੋਂਗ ਹੈ ਲੋਕਾਂ ਕੋਲ ਪੈਸੇ ਵੀ ਹੈਗੇ ਨੇ ਕਈ ਲੋਕਾਂ ਨੂੰ ਬਿਜ਼ਨੈਸਿਸ ਦੇ ਵਿੱਚ ਗਵਰਨਮੈਂਟ ਕੋਲੋਂ ਹੈਲਪ ਮਿਲੀ ਐਸਬੀ ਲੋਨ ਮਿਲੇ ਨੇ ਉਹ ਵੀ ਉਹਨਾਂ ਦੇ ਬਿਜ਼ਨੈਸਿਸ ਬੈਟਰ ਹੋ ਗਏ ਨੇ ਅੱਗੇ ਨਾਲੋਂ ਦੇ ਸਟਾਰਟ ਮੇਕਿੰਗ ਮੋਰ ਮਨੀ ਪ੍ਰੋਫਿਟ ਉਹ ਪ੍ਰੋਫਿਟ ਦੇ ਨਾਲ ਦੇ ਆਰ ਬਾਇੰਗ they investing money in a different places. So yes, market when October November will have one more time to show and then we'll probably give you a better picture. मगर मैंने लगता है कि market sustain करेगी, market को crash नहीं होएगी, maybe slow down but not crash. I don't think so. जी
It's interesting कि तुसी market housing market crash ਦੀ ਗੱਲ ਕਰ ਰਹੇ ਹੋ because recession ਨੂੰ ਲੈ ਕੇ ਲੋਕੀ ਕਿੰਨੇ ਕੁ ਚਿੰਤਕ ਹਨ. I mean, if you look at what economists are saying and industry experts, there are certain signs that are pointing कि एक recession ਫਿਰ ਅਸੀਂ almost guaranteed expect ਕਰ ਹੀ ਸਕਦੇ ਹਾਂ. The last time there was a recession, it was because of a housing crisis, but ਇਸ ਵਾਰੀ situation ਥੋੜੀ different ਹੈ. When we talk about overall किस direction ਦੇ ਵਿੱਚ government ਲੈ ਕੇ ਜਾ ਰਹੀ ਹੈ, just the most recent numbers show us that inflation is at 9.1%. I mean, I think 40 ਸਾਲ ਦਾ ਇਹ record ਹੈਗਾ since the 80s we haven't seen something this ridiculous. So ਜੋ ਇਸ ਇਨਫਲੇਸ਼ਨ ਰੇਟ ਦਾ ਇਸ ਪਰਸੈਂਟੇਜ ਦਾ ਹਾਊਸਿੰਗ ਮਾਰਕੀਟ ਦੇ ਨਾਲ ਕਨੈਕਸ਼ਨ ਹੈ. once again ਤੁਸੀਂ ਵੇਖ ਰਹੇ ਹੋ ਕਿ ਲੋਕੀ ਹਲੇ ਵੀ they're still trying to buy homes. How do you feel overall nationwide ਲੋਕਾਂ ਦੀ ਇਸ ਵੇਲੇ situation ਹੈਗੀ? I guess New York is a unique market, but what would you say ਤੁਹਾਡੀ ਜਿੰਨੀ ਜੋ ਤੁਹਾਡਾ ਐਕਸਪੀਰੀਅੰਸ ਰਿਹਾ ਇਸ ਫੀਲਡ ਦੇ ਵਿੱਚ nationwide, do you feel that ਇੰਨੇ high inflation ਦੇ ਟਾਈਮ ਦੇ ਦੌਰਾਨ ਲੋਕੀ ਉਸ ਹੀ ਡਿਮਾਂਡ ਦੇ ਵਿੱਚ properties ਖਰੀਦਣ ਦੀ ਕੋਸ਼ਿਸ਼ ਕਰ ਰਹੇ, or do you think this is just a New York scenario? ਦੇਖੋ, ਨਿਊਯਾਰਕ ਇਸ ਮਾਰਕੀਟ ਜਦੋਂ ਲਾਸਟ ਟਾਈਮ 2008-9 ਚ ਕ੍ਰੈਸ਼ ਹੋਇਆ ਸੀ, ਮਾਰਕੀਟ ਸਲੋ ਡਾਊਨ. ਨਿਊਯਾਰਕ ਮਾਰਕੀਟ ਵਾਸ ਨਾਟ ਕਿ ਇੰਨੀ ਜ਼ਿਆਦਾ ਇਫੈਕਟ ਹੋਈ ਸੀ 10-15% ਵਰਸਸ ਕਿ ਤੁਸੀਂ ਫਲੋਰੀਡਾ, ਲਾਸ ਵੇਗਸ, ਕੈਲੀਫੋਰਨੀਆ ਸਾਈਡ 30-40% ਪ੍ਰਾਈਸਿਸ ਡ੍ਰੌਪ ਹੋਇਆ ਸੀਗੇ. ਐਂਡ ਹੁਣ ਕੀ ਹੈ, ਇਸ ਟਾਈਮ ਜੌਬ ਮਾਰਕੀਟ ਇਜ਼ ਵੈਰੀ ਸਟਰੋਂਗ. ਇਸ ਕਰਕੇ ਰਿਸੈਸ਼ਨ ਜੋ ਹੈ, ਮੁਹੰਮਦ ਅਲੈਰੀਅਨ ਜਿਹੜੇ ਬੌਂਡ ਮਾਰਕੀਟ ਦਾ ਪ੍ਰੈਡਿਕਸ਼ਨ ਕਰਦੇ ਨੇ, ਜਿਹੜਾ ਬੌਂਡ ਮਾਰਕੀਟ ਦੇ ਨਾਲ ਸਾਡੇ ਇੰਟਰਸਟ ਰੇਟ ਚੱਲਦੇ ਨੇ, 2-3 ਦਿਨ ਪਹਿਲੇ ਹੀ ਵਾਸ ਟਾਕਿੰਗ ਕਿ ਬਈ ਅਗਰ ਤੁਸੀਂ ਕੋਈ ਵੀ ਐਕਸ਼ਨ ਗਵਰਨਮੈਂਟ ਨੇ ਲੈਣਾ ਹੈਗਾ, ਵੀ ਇੰਟਰਸਟ ਰੇਟ ਵਧਾਉਣਾ ਹੈ ਜਾਂ ਕੋਈ ਰਿਸੈਸ਼ਨ ਕੰਟਰੋਲ ਕਰਨਾ ਹੈ, ਤਾਂ ਟੇਕ ਐਕਸ਼ਨ ਨਾਓ, ਕਿਉਂਕਿ ਜੌਬ ਮਾਰਕੀਟ ਸਟਰੋਂਗ ਹੈਗੀ ਹੈ. ਕੋਈ ਵੀ ਪਿੰਚ ਹੋਏਗੀ ਤੇ EMPLOYEE ਜਿਹੜੇ ਨੇ, ਪਬਲਿਕ ਜਿਹੜੀ ਉਹਨੂੰ ਹੈਂਡਲ ਕਰ ਸਕਦੀ ਹੈ. ਇਕੁਅਲੀ ਅਗਰ ਨਹੀਂ ਹੈਂਡਲ ਕੀਤਾ ਤੇ ਲੇਆਫ ਸ਼ੁਰੂ ਹੋ ਗਿਆ. when the layoff starts, the recession starts, ਉਹਦਾ ਡਬਲ ਇੰਪੈਕਟ ਹੋਏਗਾ. ਤੇ ਲੋਕਾਂ ਕੋਲ ਜੌਬ ਨਹੀਂ ਰਹੇਗੀ, ਉਤੋਂ ਰਿਸੈਸ਼ਨ ਆ ਗਿਆ, ਪ੍ਰੋਬਲਮ ਸ਼ੁਰੂ ਹੋ ਗਈ. ਸੋ ਉਹਦਾ ਕਹਿਣਾ ਸੀਗਾ ਕਿ ਅਗਰ ਇਨਫਲੇਸ਼ਨ ਕੰਟਰੋਲ ਕਰਨੀ ਹੈ, ਜੋ ਵੀ ਰੇਟ ਇਨਕਰੀਜ਼ ਕਰਨਾ ਹੈ ਹੁਣੇ ਕਰੋ. then at least ਤੁਸੀਂ winter month ਬਾਅਦ November December ਤੋਂ ਬਾਅਦ you start seeing the market little bit stop towards inflation going up, ਇਨਵਰਟ ਆ ਜਾਏ, ਰਿਵਰਸ ਹੋ ਜਾਵੇ ਜਾਂ ਸਟੱਡੀ ਹੋਵੇ. ਸੋ ਬਟ ਦਿਸ ਇਜ਼ ਪੈਨਿਕ ਹੈਗਾ. ਘਰਾਂ ਦੀ ਮਾਰਕੀਟ ਜਿਹੜੀ ਹੈ ਡੈਫੀਨਿਟਲੀ ਕ੍ਰੈਸ਼ ਹੋਇਆ ਲਾਸਟ ਟਾਈਮ ਜਦੋਂ 40 ਇਅਰਸ ਇਨਫਲੇਸ਼ਨ ਕਰਕੇ ਰਿਸੈਸ਼ਨ ਜਿਹੜਾ 1980s ਵਿੱਚ ਹੋਇਆ ਸੀਗਾ. ਜਾਂ ਹਾਊਸਿੰਗ ਮਾਰਕੀਟ ਇਜ਼ ਮੇਜਰ ਫੈਕਟਰ, ਕਿਉਂਕਿ ਸਭ ਤੋਂ ਵੱਡੀ ਇਨਵੈਸਟਮੈਂਟ ਜਿਹੜੀ ਇਨਸਾਨ ਆਪਣੀ ਲਾਈਫ ਵਿੱਚ ਕਰਦਾ ਹੈ ਹਾਊਸਿੰਗ ਮਾਰਕੀਟ ਦੀ ਕਰਦਾ. ਐਂਡ ਫਲਕਚੁਏਸ਼ਨ ਵੀ ਜ਼ਿਆਦਾ ਮਨੀ ਦਾ ਹਾਊਸਿੰਗ ਮਾਰਕੀਟ 'ਚ ਹੁੰਦਾ ਹੈ, ਕਿਉਂਕਿ ਐਵਰੇਜ ਪਰਸਨ ਜ਼ਿਆਦਾ ਸਟਾਕ ਮਾਰਕੀਟ 'ਚ ਇਨਵੈਸਟ ਨਹੀਂ ਕਰਦਾ, ਬਟ ਐਵਰੇਜ ਪਰਸਨ ਇਜ਼ ਆਲਵੇਜ਼ ਹੈਵ ਅ ਡ੍ਰੀਮ ਟੂ ਬਾਏ ਦਾ ਹਾਊਸ. ਸੋ ਜਿਹੜੇ ਪ੍ਰੋਗਰਾਮ ਹੈਗੇ ਨੇ, low down payment, 3.5% down payment, that requires very little money to buy the houses. Those programs are coming back. पिछले 2 साल नहीं सीखे, but now we see that people are start calling कि we want to put minimum down payment and buy the house. So अगर वो buyer market चाहते हैं, then those buyers will start buying those houses with that 3.5% down payment. So that will also sustain the market some part. This all picture will be cleared in next 2 to 3 months कि अगर rate और बढ़ेंगे, अगर बढ़ेगी एक बार या 2 बार, then we'll know exactly which way we're going. But we see definitely the recession is coming. It's problem hegi hai, but it's the country has to deal with it. But the American government is a very smart government, smartest government in the world, and I'm pretty sure they will handle karenge proper tarike nal, and we will pass through it. It's a difficult time. Herman ji, I love your confidence. ਜਿੱਦਾਂ ਸਾਡੀ ਮਤਲਬ ਨਾਰਮਲੀ ਸੁਭਾਅ ਹੁੰਦਾ ਚੜ੍ਹਦੀ ਕਲਾ ਦਾ, ਤੁਸੀਂ ਇੱਕ ਹੀ ਸਟੇਟਮੈਂਟ ਦੇ ਵਿੱਚ ਇਹ ਵੀ ਕਿਹਾ ਕਿ ਰਿਸੈਸ਼ਨ ਇਜ਼ ਕਮਿੰਗ, ਐਜ਼ ਵੈਲ ਐਜ਼ ਸੇਇੰਗ ਦੈਟ ਇਟਸ ਓਕੇ, ਜੋ ਇੱਥੇ ਦੀ ਸਰਕਾਰ ਹੈ ਉਸ ਚੀਜ਼ ਨੂੰ ਵਧੀਆ ਤਰੀਕੇ ਨਾਲ ਮੈਨੇਜ ਕਰੂਗੀ. I want to talk a little bit more about this, and not just for first time home buyers ਜਿਨ੍ਹਾਂ ਲਈ programs ਤੁਸੀਂ mention ਕੀਤੇ, but those folks ਜੋ ਹਲੇ ਉਸ ਲੈਵਲ ਤੱਕ नहीं पहुंचे, रेंटल मार्केट दे विच काफ़ी कुछ हो रहा है, as well as those people जो इन्वेस्टमेंट बारे सोच रहे, because in every crisis there is an opportunity. इत्थे एक छोटी जी ब्रेक दा समा आ गया. हरमन जी, don't go anywhere. Viewers, तुसी भी इस तरह जुड़े रहो, भावें तुसी इन्वेस्टमेंट प्रॉपर्टी दे बारे सोच रहे हो या तुहाडी रेंटल सिचुएशन तुहानू थोड़ा जिहा कन्फ्यूज़ कर रही है, ਉਹਦੇ बारे जानकारी शेयर करेंगे ब्रेक तो उस पार.
ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਹਾਊਸਿੰਗ ਮਾਰਕੀਟ ਨੂੰ ਲੈ ਕੇ ਓਵਰਆਲ ਨਾ ਕਿ ਸਿਰਫ ਐਕਸਪਰਟਸ ਦੀ ਨਜ਼ਰਾਂ ਇਸ ਵੇਲੇ ਇਸ ਏਰੀਆ ਦੇ ਵਿੱਚ ਫੋਕਸਡ ਹਨ ਬਟ ਡੇ ਟੂ ਡੇ ਲਾਈਵਸ ਡੇ ਟੂ ਡੇ ਲੋਕਾਂ ਦੀ ਜ਼ਿੰਦਗੀਆਂ ਜਿਸ ਤਰ੍ਹਾਂ ਉਹਨਾਂ ਦੀ ਪ੍ਰੋਪਰਟੀਜ਼ ਦੇ ਨਾਲ ਜੁੜੀਆਂ ਹੋਈਆਂ ਉਹਦੇ ਕਰਕੇ ਹਾਊਸਿੰਗ ਮਾਰਕੀਟ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਨੂੰ ਵਰੀ ਕਰ ਰਹੀ ਹੈ ਭਾਵੇਂ ਉਹ ਕਿਸੇ ਓਪਰਚੁਨਿਸਟ ਰੀਜ਼ਨ ਕਰਕੇ ਜਾਂ ਜੈਨੂਇਨ ਕੰਸਰਨ ਕਰਕੇ ਕਿ ਇਸ ਮਾਰਕੀਟ ਦਾ ਕੀ ਬਣੂਗਾ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਰਿਸੈਸ਼ਨ ਇੱਕ ਵਾਰੀ ਫਿਰ ਆਉਂਦਾ ਕੀ ਹਾਊਸਿੰਗ ਮਾਰਕੀਟ ਦੇ ਵਿੱਚ ਵੀ ਇੱਕ ਕ੍ਰਾਈਸਿਸ ਸਾਨੂੰ ਝੇਲਣੀ ਪਊਗੀ ਇਨ ਸਾਰੀ ਚੀਜ਼ਾਂ ਨੂੰ ਸਾਡੇ ਨਾਲ ਡਿਸਕਸ ਕਰਨ ਲਈ ਜੁੜੇ ਹਨ ਨਿਊਯਾਰਕ ਤੋਂ ਹਰਮਨ ਸਿੰਘ ਜੀ ਆਫ ਓਮਨੀ ਮੋਰਗੇਜ ਹਰਮਨ ਜੀ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਵਾਗਤ ਕਰਦੇ ਹਾਂ ਸੋ ਗੁੱਡ ਟੂ ਹੈਵ ਯੂ ਬੈਕ ਜਦੋਂ ਵੀ ਤੁਸੀਂ ਸਾਡੇ ਨਾਲ ਜੁੜਦੇ ਹੋ ਯੂ ਸ਼ੇਅਰ ਏ ਇੰਡਸਟਰੀ ਐਕਸਪਰਟੀਜ਼ ਜੋ ਤੁਸੀਂ 30 ਤੋਂ ਵੱਧ ਸਾਲਾਂ ਕਮਿਊਨਿਟੀ ਨੂੰ ਸਰਵ ਕਰਕੇ ਡਿਵੈਲਪ ਕੀਤੀ ਹੈ ਸੋ ਥੈਂਕ ਯੂ ਫॉर योर टाइम ਅਗੇਨ ਹਰਮਨ ਜੀ ਬ੍ਰੇਕ ਤੋਂ ਪਹਿਲੇ ਅਸੀਂ ਡਿਸਕਸ ਕਰ ਰਹੇ ਸੀ ਕਿ ਹਲੇ ਵੀ ਇਸ ਨਵੀਂ ਕਲਾਈਮੇਟ ਦੇ ਵਿੱਚ ਵੀ ਜਿੱਥੇ ਫੈਡਰਲ ਰਿਜ਼ਰਵ ਨੇ ਆਲਰੇਡੀ 3 ਵਾਰੀ ਇੰਟਰਸਟ ਰੇਟਸ ਇਨਕਰੀਜ਼ ਕਰਤੇ ਇਨਫਲੇਸ਼ਨ ਰੈਕਡ ਹਾਈ ਨੰਬਰਸ 'ਤੇ ਫਿਰ ਵੀ ਪਾਈ ਜਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਆਲਮੋਸਟ ਹਰੇਕ ਐਕਸਪਰਟ ਵੱਲੋਂ ਇਹੀ ਸੁਣਨ ਨੂੰ ਮਿਲਿਆ ਕਿ ਰਿਸੈਸ਼ਨ ਜ਼ਰੂਰ ਅਸੀਂ ਐਕਸਪੀਰੀਅੰਸ ਕਰਨ ਵਾਲੇ ਹਾਂ ਇਹਦੇ ਵਿੱਚ ਹਾਊਸਿੰਗ ਮਾਰਕੀਟ ਇੱਕ ਬਹੁਤ ਹੀ ਵੱਡਾ ਇੱਕ ਕਿਸਮ ਦਾ ਟਾਰਗੇਟ ਬਣਿਆ ਹੋਇਆ ਹੈ ਕਿ ਕੀ ਹੋਊਗਾ ਹਾਊਸਿੰਗ ਮਾਰਕੀਟ ਨੂੰ ਪ੍ਰੋਪਰਟੀ ਪਰਚੇਸਿਸ ਨੂੰ ਬਟ ਬਿਫੋਰ ਵੀ ਇਵਨ ਗੈਟ ਟੂ ਦੈਟ ਪੁਆਇੰਟ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਰੈਂਟਲ ਮਾਰਕੀਟ ਦੇ ਵਿੱਚ ਵੀ ਕਾਫੀ ਵੱਡੀ ਚੇਂਜਸ ਆ ਰਹੇ ਹੈ in fact ਅਗਰ ਅਸੀਂ ਨਿਊਯਾਰਕ ਦੀ ਗੱਲ ਕਰੀਏ from personal experience I have so many individual stories ਕਿ ਲੋਕੀ ਰੈਂਟ ਕਰਨ ਲਈ ਵੀ ਇਹੋ ਜਿਹੇ ਹੂਪਸ ਥਰੂ ਉਹਨਾਂ ਨੂੰ ਜੰਪ ਕਰਨਾ ਪੈ ਰਿਹਾ as if they were buying a home bidding wars and excessive rental prices ਜਿਸ ਤਰ੍ਹਾਂ ਦਾ paperwork background checks so the rental market ਇੰਨੀ ਕੋਈ ਚੰਗੀ ਵੀ ਨਹੀਂ ਪਾਈ ਜਾ ਰਹੀ ਇਸ ਵੇਲੇ ਹਰਮਨ ਜੀ ਤੁਹਾਡਾ ਇਸ ਏਰੀਆ ਦੇ ਵਿੱਚ ਕੀ ਐਕਸਪੀਰੀਅੰਸ ਤੁਹਾਨੂੰ ਦੱਸਦਾ ਹੈ if someone's just looking to rent ਕੀ ਕੋਈ ਰਿਲੀਫ ਉਹ ਐਕਸਪੈਕਟ ਕਰ ਸਕਦੇ ਔਰ ਹਲੇ ਤੁਹਾਨੂੰ ਲੱਗਦਾ ਹੈ ਚੀਜ਼ਾਂ ਹੋਰ ਥੋੜੀ ਔਖੀਆਂ ਹੋਣਗੀਆਂ ਬਿਫੋਰ ਥਿੰਗਸ ਲੈਵਲ ਆਊਟ ਦੇਖੋ ਰੈਂਟਲ ਮਾਰਕੀਟ ਇਜ਼ ਡੈਫੀਨਿਟਲੀ ਸਟਰੋਂਗਰ ਹੁੰਦੀ ਹੈ ਜਦੋਂ ਹਾਊਸਿੰਗ ਮਾਰਕੀਟ ਬੂਮ ਕਰ ਰਹੀ ਹੋਵੇ ਕਿਉਂਕਿ ਸਰਟਨ ਅਮਾਉਂਟ ਆਫ ਪੀਪਲ ਉਹ ਕਰ ਨਹੀਂ ਅਪਲਾਈ ਕਰਨਾ ਅਫੋਰਡ ਕਰ ਸਕਦੇ ਤੇ ਉਹਨਾਂ ਰੈਂਟ ਕਰਨਾ ਹੁੰਦਾ ਮਗਰ ਅਨਫੋਰਚੂਨੇਟਲੀ ਜਦੋਂ ਰੈਂਟਲ ਜਦੋਂ ਪ੍ਰਾਪਰਟੀ ਵੈਲਿਊਜ਼ ਉੱਪਰ ਜਾਂਦੀਆਂ ਨੇ ਤੇ ਲੈਂਡਲੋਰਡ ਟੈਂਡ ਟੂ ਆਸਕ ਕਿ ਵੀ ਮੈਨੂੰ ਰੈਂਟ ਵੀ ਜ਼ਿਆਦਾ ਚਾਹੀਦਾ ਹੈ ਕਿ ਮੇਰੀ ਮੋਰਗੇਜ ਜ਼ਿਆਦਾ ਬਣ ਗਈ ਉਹਦੇ ਕਰਕੇ ਰੈਂਟਲ ਵੈਲਿਊ ਰੈਂਟ ਥੋੜੇ ਵੱਧਦੇ ਨੇ ਤੇ ਜਦੋਂ ਰੈਂਟਲ ਲੈ ਕੇ ਵੱਧਦਾ ਹੋਵੇ ਤੇ ਥੋੜਾ ਸਕੂਈਜ਼ ਆਉਂਦਾ ਟੈਨੈਂਟਸ ਨੂੰ ਕਿ ਵੀ ਅਸੀਂ ਰੈਂਟ ਨਹੀਂ ਅਫੋਰਡ ਕਰ ਸਕਦੇ ਹੁਣ ਰੀਸੈਂਟਲੀ ਕੀ ਹੋਇਆ ਕਿ ਜਦੋਂ ਕੋਰਟ ਸਿਸਟਮ ਬੰਦ ਸੀਗੀਆਂ ਐਂਡ ਕਾਫੀ ਲੈਂਡਲੋਰਡ ਟੈਨੈਂਟ ਕੇਸਿਸ ਪੈਂਡਿੰਗ ਹੋ ਗਏ ਸੋ ਲੈਂਡਲੋਰਡ ਕਮਿਊਨਿਟੀ ਨੇ ਕੀ ਕੀਤਾ ਹੁਣ ਫਰਦਰ ਥੋੜਾ ਟਾਈਟਨੈਸ ਕਰਤੀ ਹੈ ਕਿ ਅਗਰ ਪਹਿਲੇ ਹੁੰਦਾ ਸੀਗਾ ਤੁਸੀਂ ਕਿਸੇ ਰੈਫਰੈਂਸ ਲੈ ਕੇ ਆਏ ਅਪਾਰਟਮੈਂਟ ਮਿਲ ਗਿਆ ਤੁਸੀਂ ਉਹਨਾਂ ਨੇ ਕ੍ਰੈਡਿਟ ਚੈੱਕ ਕੀਤਾ ਅਪਾਰਟਮੈਂਟ ਮਿਲ ਗਿਆ ਹੁਣ ਮੋਸਟਲੀ ਲੈਂਡਲੋਰਡ ਜੋ ਸਾਡੇ ਕੋਲ ਆਉਂਦੇ ਨੇ ਉਹ ਕਹਿੰਦੇ ਨੇ ਵੀ ਸਾਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਕੁਆਲੀਫਾਈ ਕਰੋ ਇਹਨਾਂ ਦੀ ਇਨਕਮ ਚੈੱਕ ਕਰੋ ਇਹਨਾਂ ਦੇ ਕ੍ਰੈਡਿਟ ਚੈੱਕ ਕਰੋ ਇਹਨਾਂ ਦੇ ਬੈਂਕ ਸਟੇਟਮੈਂਟ ਚੈੱਕ ਕਰੋ ਜੋ ਤੁਸੀਂ ਚੈੱਕ ਕਰ ਸਕਦੇ ਹੋ ਤੁਹਾਨੂੰ ਅਲਾਉ ਹੈ ਬਾਈ ਲਾਅ ਚੈੱਕ ਕਰਕੇ ਸਾਨੂੰ ਤਾਂ ਕੁਆਲੀਫਾਈ ਕਰਕੇ ਦਿਓ ਉਹਦੇ ਕਰਕੇ ਕੀ ਹੁੰਦਾ ਕਿ ਕਾਫੀ ਸਾਡੀ ਜਿਹੜੀ ਕਮਿਊਨਿਟੀ ਹੈ ਜਿਹੜੀ ਲੋਕਲ ਕਮਿਊਨਿਟੀ ਬੰਗਲਾਦੇਸ਼ੀ ਹੈ ਆਪਣੇ ਪਾਕਿਸਤਾਨੀ ਹੈ ਦੇ ਹੈਵ ਲਿਟਲ ਪ੍ਰੋਬਲਮ ਕਿਉਂਕਿ ਸਾਡੇ ਕਈ ਮੋਸਟਲੀ ਲੋਕ ਅਸੀਂ ਕੀ ਕਰਦੇ ਹਾਂ ਅਸੀਂ ਕੈਸ਼ ਤੇ ਵੀ ਕੰਮ ਕਰਦੇ ਹਾਂ ਅਸੀਂ ਕ੍ਰੈਡਿਟ ਕਦੀ ਬਿਲਡਅਪ ਨਹੀਂ ਕੀਤਾ ਇੱਥੇ ਆ ਕੇ ਕ੍ਰੈਡਿਟ ਕਾਰਡ ਕਦੀ ਅਪਲਾਈ ਨਹੀਂ ਕੀਤੇ ਕਦੀ ਇਨਕਮ ਫਾਈਲ ਕੀਤੀ ਹੈ ਤਾਂ ਇਨਕਮ ਸਾਡੀ ਇਨਫ ਨਹੀਂ ਹੈ ਡਾਕੂਮੈਂਟੇਸ਼ਨ ਦੇ ਉੱਤੇ ਦੇ ਹੈਵਿੰਗ ਲਿਟਲ ਡਿਫਿਕਲਟੀ ਅਪਾਰਟਮੈਂਟ ਵਾਸਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਰਸਨਲ ਲੈਵਲ ਦੇ ਉੱਤੇ ਉਹਨਾਂ ਨੂੰ ਕਿਸੇ ਨਾ ਕਿਸੇ ਲੈਂਡਲੋਰਡ ਨਾਲ ਕੋਈ ਪੰਜਾਬੀ ਹੈ ਤੇ ਟੈਨੈਂਟ ਨੂੰ ਵਾਪਸ ਮਿਲਾ ਕੇ ਉਹਨਾਂ ਦੀ ਅਸੀਂ ਅਗਰ ਉਹਨਾਂ ਨੂੰ ਕਨਵਿੰਸ ਕਰ ਸਕਦੇ ਹੋਈਏ ਬਟ ਇਟ ਇਜ਼ ਬਿਕਮਿੰਗ ਅ ਡਿਫਿਕਲਟ ਮਾਰਕੀਟ rents are going up definitely ਕਿਉਂਕਿ ਪ੍ਰਾਈਸਿਸ ਉੱਪਰ ਜਾ ਰਹੇ is a good time to buy investment property maybe not ਕਿਉਂਕਿ ਪ੍ਰਾਈਸ ਇੰਨੀ ਜ਼ਿਆਦਾ ਹੈਗੀਆਂ ਨੇ ਉਹਨਾਂ ਰੈਂਟ ਕਵਰੇਜ ਸਮ ਪ੍ਰਾਪਰਟੀਜ਼ ਨਹੀਂ ਹੁੰਦਾ ਦੈਟਸ ਅ ਕੇਸ ਬਾਈ ਕੇਸ ਤੁਸੀਂ ਰੇਸ਼ੋ ਹੁੰਦੀ ਹੈ ਰੇਸ਼ੋ ਚੈੱਕ ਕਰਨੀ ਹੁੰਦੀ ਹੈ ਉਹਦੇ ਵਾਸਤੇ ਕਿ ਤੁਸੀਂ ਇੰਟਰਸਟਿਡ ਹੋ ਇਨਵੈਸਟਮੈਂਟ ਪ੍ਰਾਪਰਟੀ ਬਾਈ ਕਰਨ ਵਾਸਤੇ ਸਾਨੂੰ ਕਾਲ ਕਰ ਸਕਦੇ ਹੋ ਵਿਲ ਟੈਲ ਯੂ ਕਿ ਪ੍ਰਾਪਰਟੀ ਤੁਹਾਡੇ ਵਾਸਤੇ ਵਰਥ ਹੈਗੀ ਜਾਂ ਨਹੀਂ ਹੈਗੀ ਬਟ ਇਟ ਇਜ਼ ਰੈਂਟਲ ਮਾਰਕੀਟ ਵਿਲ ਇਵੈਂਚੁਅਲੀ ਵਿਲ ਪਿਕ ਅਪ ਐਨ ਇਨਵੈਸਟਮੈਂਟ ਜਦੋਂ ਅਪਰਚੁਨਿਟੀ ਆਏਗੀ ਤੁਸੀਂ ਮੈਂਸ਼ਨ ਕੀਤਾ ਅਪਰਚੁਨਿਟੀ ਵਾਸਤੇ ਨੈਕਸਟ ਈਅਰ ਦੇ ਐਕਸਪੈਕਟਿੰਗ ਕਿ ਪੈਨਿਕ ਸੇਲ ਹੋਣਗੀਆਂ ਥੋੜੀਆਂ ਜੀ ਕਿ ਜਿਹਦੇ ਵਿੱਚ ਜਿਨ੍ਹਾਂ ਦੀ ਜੌਬ ਨਹੀਂ ਹੋਏਗੀ ਅਗਰ ਜੌਬ ਚਲੀ ਗਈ ਐਂਡ ਦੇ ਹੈਵ ਅ ਹਾਊਸ ਐਂਡ ਦੇ ਹੈਵ ਅ ਬਿਗ ਮੋਰਗੇਜ ਦੇ ਮਾਈਟ ਸੈਲ ਦਾ ਹਾਊਸ ਕਿਉਂਕਿ ਇਸ ਟਾਈਮ ਮੋਸਟਲੀ ਜੋ ਟ੍ਰਾਈ ਸਟੇਟ ਸਾਡੇ ਏਰੀਆ 'ਚ ਹੋ ਰਿਹਾ ਹੈ people are putting 20-30% down and buying the houses they have equity from the day one ਉਹ equity lose ਨਹੀਂ ਕਰਨਾ ਚਾਹੁੰਦੇ ਉਹ ਆਪਣੇ equity before they lose equity they'll sell the house
अपना घर वेच के मूव आउट। ਹੁਣ ਸਾਡੇ ਕੋਲ ਕਲਾਇੰਟਸ ਹੈਗੇ ਨੇ ਜਿਹੜੇ ਨਿਊ ਜਰਸੀ ਮੂਵ ਕਰ ਰਹੇ ਨੇ, ਪੈਨਸਿਲਵੇਨੀਆ ਮੂਵ ਕਰ ਰਹੇ ਨੇ, ਕਨੈਟੀਕਟ ਮੂਵ ਕਰ ਰਹੇ ਨੇ ਕਿ ਉੱਥੇ ਘਰ ਸਸਤੇ ਨੇ। ਉਹ ਉੱਥੇ ਹੁਣ ਪਿੱਛੇ ਸਾਡੇ ਬਰੁਕਲਿਨ ਚੋਂ 10-12 ਫੈਮਲੀਆਂ ਨੇ ਇਕੱਠੇ ਯੂਨਾਈਟਿਡ ਡਿਸੀਜਨ ਲੈ ਕੇ ਉਹ ਪੈਨਸਿਲਵੇਨੀਆ ਮੂਵ ਕਰ ਗਏ ਸਾਰੇ, ਕਿ ਬਈ ਇੱਥੇ ਉੱਥੇ ਚਾਰੇ ਮਿਲ ਕੇ ਅਸੀਂ ਸੇਮ ਫਰੈਂਡਸ ਹੈਗੇ ਹਾਂ, ਸੇਮ ਇਕੱਠੇ ਰਵਾਂਗੇ, ਮੂਵ ਕਰ ਗਏ ਉੱਥੇ। ਇਟਸ ਅ ਗੁੱਡ ਥਿੰਗ। न्यूयॉर्क चो निकल रहे हैं कि न्यूयॉर्क मार्केट इज गेटिंग थोड़ी महंगी हो रही है, बट बाहर मार्केट सस्ती है और यू नो दैट्स व्हाई द चीपर हाउस मिल रहे हैं। तो अपॉर्चुनिटी तो नेक्स्ट ईयर थोड़ी जाएंगी तो पैनिक सेल होंगी, बट इट्स सेम थिंग कम्स बैक टू इट। इन्वेस्टमेंट प्रॉपर्टीज विल बी गुड टू बाय नेक्स्ट ईयर। जी हरमन जी, I'm glad you transition because मैं भी गल नूं उसे पासे लैके जाना चाहती जिथे इन्वेस्टमेंट की गल आती है। सो you're saying एक वड्डी अपॉर्चुनिटी खुल सकती है अगर रिसैशन हिट होंदा है, पैनिक सेल्स होणगियां जो लोग नहीं अफोर्ड कर सकते आप दे घरां नूं, ਉਹ ਉਹਨਾਂ ਨੂੰ ਛੇਤੀ ਸੈਲ ਕਰਨ ਦੀ ਕੋਸ਼ਿਸ਼ ਕਰਨਗੇ। दैट कैन प्रेजेंट अ गुड टाइम किसी दे पहले फर्स्ट टाइम होम बायर लिए भी एज वेल एज इन्वेस्टमेंट प्रॉपर्टीज़। जो तुहानू इस वेले टाइमलाइन जिहदा बेस्ट तुसी अंदाज़ा लगा सकते हो, what do you anticipate that timeline will be and की ये timeline की ये पैनिक सेल दा जो सिनेरियो तुसी प्रिडिक्ट कर रहे हो सिर्फ तो सिर्फ वड्डे शहरां दे विच जिथे प्रॉपर्टी वैल्यूज़ ज़्यादा महंगियां उत्थे लागू होगा, और इज इट गोना बी वंस अगेन नेशन वाइड, राइट? बिकॉज अ लॉट ऑफ फोक्स आर लिसनिंग जो शायद ये सोच रहे हैं कि ओके मे बी वी वांट टू बाय आवर फर्स्ट टाइम होम, सानू कोई जल्दी नहीं है अज वर्सेस 6 months or 8 months from now, असी अगले साल तक वेट करने लिए तैयार हाँ। If that means we might get one of these, you know, panic sale houses, JD price better hoye, but what areas does it affect and timeline तुसी की सोचते हो ए दे around की होएगी? देखो it's right now जो ना momentum बनया है, सी mindset सीगा कि everybody want to buy the house. It's a travel between the families कि मेरे अंकल ने कर लिया, मेरे नीस ने कर लिया, मेरे कजन ने कर लिया। That works very heavily when the momentum बनया होता है जी। साडे कम्युनिटी विच मोमेंटम बनया है, ट्रांजिशन हो रहा है कि ਅਸੀਂ ਕੋਈ मूवी को क्वींस तो ब्रुकलिन मूव करके ਅਸੀਂ लाहौर मूव हो रहे हैं, कोई डिफरेंट पार्ट ऑफ द कंट्रीज मूव हो रहे हैं, पीपल आर मूविंग। सेम थिंग हैपन दूजी कम्युनिटी ਚ ਹੁੰਦਾ ਵੇ ਕਿ ਵੀ ਤੁਸੀਂ ਇੱਕ ਫੈਮਿਲੀ ਮੈਂਬਰ मूव ਹੋ ਰਹੇ ਨੇ, ਸੋ ਦੇ ਆਲ ਮਾਈਂਡਸੈਟ ਹੋਇਆ ਕਿ ਅਸੀਂ ਵੀ मूव ਕਰਨਾ ਹੈ। ਜਿਹੜੀ ਬਾਇੰਗ ਮੈਂਟੈਲਿਟੀ ਹੈ ਹਜੇ ਚੱਲਦੀ ਪਈ ਹੈ। ਫਰਦਰ ਜਦੋਂ ਪੈਨਿਕ ਸੇਲ ਆਣਗੀਆਂ, ਪੈਨਿਕ ਸੇਲ ਦਾ ਡਿਪੈਂਡ ਕਰਦਾ ਹੈ ਦਿਸ ਇਜ਼ ਅਗੇਨ ਕਿ ਅਗਰ ਸਰਕਾਰ ਦੋ ਵਾਰੀ ਰੇਟ ਹੋਰ ਵਧਾਉਂਦੀ ਹੈ ਦੈਨ ਦ ਮਾਰਕੀਟ ਵਿਲ ਬੀ ਅੰਡਰਸਟੈਂਡੇਬਲ ਕਿ ਵੀ ਕੀ ਹੋਏਗਾ। अब क्योंकि करंटली जो कर रहे हैं कि इन्फ्लेशन को कंट्रोल करना चाहते हैं, मार्केट इंटरेस्ट को रिवर्स करना चाहते हैं, दैट विल इफ इट रिवर्सेस मार्केट विल गो बैक इनटू अगेन नेक्स्ट ईयर गुड। बट बिगेस्ट क्वेश्चन कम्स इन अगर रेट ਵਧਦੇ ਨੇ ਤੇ ਵੱਡੀ ਕਾਰਪੋਰੇਟ ਵਰਲਡ ਨੂੰ ਉਹਨਾਂ ਨੂੰ ਜੌਬ ਲੇ ਆਫ ਅਗਰ ਸ਼ੁਰੂ ਹੁੰਦੀਆਂ ਨੇ, ਜੌਬ ਲੇ ਆਫ ਨਾਲ ਅਗਰ ਅਫੋਰਡੇਬਿਲਿਟੀ ਖਤਮ ਹੁੰਦੀ ਹੈ ਸਾਡੇ ਕਲਾਇੰਟ ਦੀ ਜਾਂ ਕਿਸੇ ਵੀ ਹੋਮ ਓਨਰਸ ਦੀ, दैट विल क्रिएट अ पैनिक सेल। क्योंकि पैनिक सेल ਕੀ ਹੋਏਗੀ ਕਿ ਐਕੁਇਟੀ ਹੈਗੀ ਘਰ ਦੇ ਵਿੱਚ, ਜਿਨ੍ਹਾਂ ਨੇ ਘਰ ਬਾਈ ਕੀਤਾ ਸੀ 4 ਸਾਲ ਪਹਿਲੇ ਉਹਨਾਂ ਦੀ ਵੀ ਐਕੁਇਟੀ ਬਣ ਗਈ। ਉਹ ਪੈਨਿਕ ਸੇਲ ਦੇ at this time people will try to protect their equity। 2008 ਦੇ ਚ ਹੋਇਆ ਸੀ, ਜ਼ੀਰੋ ਡਾਊਨ ਪੇਮੈਂਟ ਤੇ ਘਰ ਲਏ ਗਏ ਸੀਗੇ, ਐਕੁਇਟੀ ਹੈ ਨਹੀਂ ਸੀ ਫਸਟ ਡੇ ਤੋਂ। at this time ਪੈਸੇ ਡਾਊਨ ਦਿੱਤੀ ਹੈ, ਡਾਊਨ ਪੇਮੈਂਟ ਗਈ ਹੋਈ ਹੈ, ਸਕਿਨ ਇਨ ਦਾ ਗੇਮ ਕਹਿੰਦੇ ਨੇ ਇੰਗਲਿਸ਼ ਵਿੱਚ ਉਹਨੂੰ, ਤੇ ਉਹਨਾਂ ਦੇ ਆਪਣੇ ਪੈਸੇ ਲੱਗੇ ਹੋਏ ਨੇ। ਸੋ ਦੇ ਵਿਲ try not to lose ਕਿ ਅਸੀਂ ਆਪਣੀ ਐਕੁਇਟੀ ਲੂਜ਼ ਕਰੀਏ। ਅਗਰ ਕੋਈ ਸਿਚੁਏਸ਼ਨ ਖਰਾਬ ਹੋਈ ਉਹ ਆਪਣਾ ਘਰ ਵੇਚ ਕੇ they'll move to smaller house or they move to someplace else ਕਿ ਵੀ ਅਸੀਂ ਆਪਣੀ ਐਕੁਇਟੀ ਨੂੰ ਪ੍ਰੀਜ਼ਰਵ ਕਰ ਲਈਏ, ਕਿਉਂਕਿ ਐਕੁਇਟੀ will help them to kids future। ਬੱਚਿਆਂ ਦੀ ਤੁਸੀਂ ਕੱਲ ਨੂੰ ਕਾਲਜ ਟਿਊਸ਼ਨ ਚਾਹੀਦੀ ਹੈ, lot of people depends on the equity of the house। ਬੱਚਿਆਂ ਨੂੰ ਕਾਲਜ ਭੇਜਣਾ ਹੈ, ਬੱਚਿਆਂ ਨੂੰ ਕਿਧਰ ਭੇਜਣਾ ਹੈ, they depend on it। so smart move ਹੁੰਦੀ ਹੈ ਕਿ ਤੁਸੀਂ ਆਪਣੀ ਐਕੁਇਟੀ ਨੂੰ ਪ੍ਰੋਟੈਕਟ ਕਰੋ and try to manage the proper way। Herman ji, I mean this is a lot of good information जो तुसीं साडे नाल अज शेयर कीती है, especially considering कि we're you know अद्धा क साल लंघ गया, अद्धा साल हले पिया अगे, but it's pretty clear कि किस डायरेक्शन दे विच सरकार भी ते ये हाउसिंग मार्केट जा रही है। I guess my last question to you before closing, अगर किसी ने you know उन्हां कोल पैसे डाउन पेमेंट ਲਈ रेडी ਹਨ and they need to buy today, ਉਹਨਾਂ ਦੇ ਕੋਲ ਆਪਸ਼ਨ ਨਹੀਂ ਹੈ ਵੇਟ ਕਰਨ ਦਾ ਕਿਸੇ ਵੀ ਕਾਰਨ ਕਰਕੇ, ਉਹਨਾਂ ਲਈ ਬੈਸਟ ਤੁਹਾਡੀ ਕੀ ਰეკਮੈਂਡੇਸ਼ਨ ਹੈਗੀ in terms of what they should expect in a home purchase? Should they expect ਕਿ ਉਹ refinance ਕਰਾਉਣ ਲਈ ਤਿਆਰ ਰਹਿਣ? Should they expect ਕਿ housing prices ਉਹਨਾਂ ਨੂੰ market value ਦੇ ਨੇੜੇ ਮਿਲਣਗੇ ਉੱਤੇ ਥੱਲੇ? What can someone expect ਅਗਰ ਉਹ ਅੱਜ ਦੀ ਡੇਟ ਦੇ ਵਿੱਚ property ਲੈਣਾ ਚਾਹੁੰਦੇ ਆ?
देखो एज सेट इज एवरीडे कॉल्स हुण भी आ रही ने घर बाय करने वास्ते the only thing happening is कि जरा 30-40% लोग qualify नहीं कर रहे because income ਜਿਹੜੀ ਘਟ ਹੈਗੀ ਹੈ ਘਰਾਂ ਦੀ price ਵੱਧ ਗਈ ਹੈ ਨਹੀਂ interest rate ਵੱਧ ਗਿਆ sorry ਘਰਾਂ ਦੀ price ਵਧੀ ਹੋਈ ਹੈ interest rate ਵੱਧ ਗਏ ਨੇ ਕਾਫੀ almost double ਹੋ ਗਏ ਨੇ qualification ratio ਜਿਹੜੀ ਘਟ ਗਈ ਹੈ buyer mind ਹਜੇ ਵੀ ਉਹਨਾਂ ਹੀ ਹੈ ਜਿਨ੍ਹਾਂ ਨੇ ਘਰ mind ਬਣਾਇਆ ਕਿ ਅਸੀਂ ਘਰ ਲੈਣਾ ਹੈ ਅਸੀਂ ਇਹ ਵੀ ਨੋਟਿਸ ਕੀਤਾ ਹੈ ਕਿ ਜਿਨ੍ਹਾਂ ਦਾ interest rate ਸੀਗਾ 3% ਅਸੀਂ ਕੋਟ ਕੀਤਾ ਸੀ ਇਸ ਟਾਈਮ 5.5 ਹੈ ਦੇ ਸਟਿਲ ਕਹਿੰਦੇ ਨਹੀਂ ਜੀ ਸਾਨੂੰ ਘਰ ਲੈ ਕੇ ਦਿਓ ਕਿਉਂਕਿ ਬੱਚਿਆਂ ਦਾ ਮਾਈਂਡ ਬਣਿਆ ਹੋਇਆ ਹੈ ਵਾਈਫ ਦਾ ਮਾਈਂਡ ਬਣਿਆ ਹੋਇਆ ਹੈ ਫੈਮਿਲੀ ਦਾ ਮਾਈਂਡ ਬਣਿਆ ਹੈ ਆਲਰੇਡੀ 10-15 ਘਰ ਵੇਖ ਆਏ ਨੇ ਤੇ ਉਹਨਾਂ ਦੇ ਘਰ ਵੇਖ ਕੇ ਟ੍ਰਾਂਜੀਸ਼ਨ ਕਰਨੀ ਹੈ ਸਕੂਲ ਚੇਂਜ ਕਰਨੇ ਨੇ ਬੱਚਿਆਂ ਦੇ ਤੇ ਉਹ ਕਹਿੰਦੇ ਚਲੋ ਠੀਕ ਹੈ ਇੱਕੋ ਗੱਲ ਹੁੰਦੀ ਹੈ ਕਿ ਤੁਸੀਂ ਐਡਵਾਈਸ ਕਰੋ ਤਾਂ ਅਸੀਂ ਇਹ ਕਹਿੰਦੇ ਆ ਕਿ ਅਦਰ ਕੋਈ ਤੁਸੀਂ ਸੈਲਫ ਇੰਪਲਾਇਡ ਹੈਗੇ ਹੋ ਕਿ ਜਿਵੇਂ ਤੁਸੀਂ ਕੰਸਟਰਕਸ਼ਨ ਦਾ ਕੰਮ ਕੋਈ ਕਰਦੇ ਹੋ ਜਾਂ ਤੇ ਤੁਹਾਡੀ ਇਨਕਮ ਨੈਕਸਟ ਈਅਰ ਵਧਣ ਵਾਲੀ ਹੈ ਤੇ ਤੁਸੀਂ ਅਗਰ 5-6 ਮਹੀਨੇ ਦਾ ਰਿਸਕ ਲੈ ਸਕਦੇ ਹੋ 5-6 ਮਹੀਨੇ ਦਾ ਰਿਸਕ ਲੈ ਲਓ ਪੇਮੈਂਟ ਹਾਈ ਹੋਏਗੀ ਬਟ ਜੇ ਅਗਰ ਦੁਬਾਰਾ ਜਦੋਂ ਰੇਟ ਕੱਢਣਗੇ ਜਨਵਰੀ ਫਰਵਰੀ ਮਾਰਚ ਦੇ ਵਿੱਚ ਯੂ ਕੈਨ ਤੁਸੀਂ ਆਪਣੀ ਉਹਦੀ ਬੇਸ ਤੇ ਰੀਫਾਈਨੈਂਸ ਕਰਾ ਕੇ ਇਨਕਮ ਦੀ ਬੇਸ ਤੇ ਆਪਣਾ ਰੇਟ ਘਟਾ ਸਕਦੇ ਹੋ ਜੀ ਪਰ ਉਹਦੇ ਵਾਸਤੇ ਸਾਨੂੰ ਕਾਲ ਕਰੋ ਵਿਲ ਗਿਵ ਯੂ ਪ੍ਰੋਪਰ ਐਡਵਾਈਸ ਵਿਲ ਟੈਲ ਯੂ ਕਿ ਐਗਜ਼ੈਕਟਲੀ ਕਿ ਤੁਹਾਨੂੰ ਤੁਹਾਡੇ ਵਾਸਤੇ ਬੈਸਟ ਕੀ ਹੈਗਾ ਸਾਡੀ ਕਲੈਰਿਟੀ ਸਾਡੀ ਬੜੀ ਇੰਪੋਰਟੈਂਟ ਚੀਜ਼ ਹੈ ਸਾਡੀ ਕੰਪਨੀ ਦੀ ਕਿ ਅਸੀਂ ਤੁਹਾਨੂੰ ਮਿਸਗਾਈਡ ਇਨਫੋਰਮੇਸ਼ਨ ਨਹੀਂ ਦੇਵਾਂਗੇ ਤੁਹਾਨੂੰ ਜੋ ਵੀ ਇਨਫੋਰਮੇਸ਼ਨ ਲਿਖ ਕੇ ਪੇਪਰ ਤੇ ਦੇਵਾਂਗੇ ਉਹੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਵਾਸਤੇ ਕਿ ਵੀ ਤੁਹਾਨੂੰ ਇਹ ਮਿਲੇਗੀ ਦਿਸ ਵਿਲ ਯੂ ਗੈਟ ਜੀ ਤੇ ਉਹਦੇ ਕਰਕੇ ਤੁਹਾਡੀ ਅਫੋਰਡੇਬਿਲਿਟੀ ਵੀ ਅਸੀਂ ਵਾਚ ਕਰਦੇ ਹਾਂ ਕਿ ਤੁਸੀਂ ਅਫੋਰਡ ਕਰ ਸਕਦੇ ਹੋ ਨਹੀਂ ਕਰ ਸਕਦੇ ਤੁਹਾਨੂੰ ਗਾਈਡ ਕਰਾਂਗੇ ਵੱਡਾ ਕਰ ਲੈਣਾ ਜਾਂ ਛੋਟਾ ਕਰ ਲੈਣਾ ਜਸਟ ਗਿਵ ਅਸ ਅ ਕਾਲ ਇਟਸ ਅ ਵੈਰੀ ਡਿਫਿਕਲਟ ਟਾਈਮ ਚੱਲ ਰਿਹਾ ਇਸ ਟਾਈਮ ਸਾਨੂੰ ਬੜੇ ਕੁਐਸਚਨ ਆਉਂਦੇ ਨੇ ਆਈ ਐਮ ਹੇਅਰ ਟੂ ਹੈਲਪ ਐਵਰੀਬਾਡੀ ਇਟ ਇਜ਼ ਅ ਕ੍ਰਾਈਸਿਸ ਮੇਰੇ ਲਾਈਫ ਵਿੱਚ ਤੀਜੀ ਵਾਰ ਕ੍ਰਾਈਸਿਸ ਆਇਆ ਹੈ ਮਾਰਕੀਟ ਦਾ 99 ਚ ਆਇਆ ਸੀ 2010 ਚ ਆਇਆ ਸੀ ਹੁਣ 2022 ਚ ਆਇਆ and we have seen last two crashes the dot-com boom bust ਹੋਇਆ ਸੀ 99 ਦੇ ਵਿੱਚ we seen the crashes ਤੋਂ ਸਾਲ 2 ਸਾਲ ਚ ਸਾਈਕਲ ਚੇਂਜ ਹੋ ਜਾਂਦਾ ਹਾਊਸਿੰਗ ਮਾਰਕੀਟ ਕਿਹੋ ਜਿਹੀ ਜਿਹੜੀ ਇਸ ਕੰਟਰੀ ਚ ਕਦੀ ਵੀ ਡਾਈ ਡਾਊਨ ਨਹੀਂ ਹੋਏਗੀ ਫੋਰਐਵਰ ਕਿਉਂਕਿ ਬੱਚੇ ਵੱਡੇ ਹੁੰਦੇ ਨੇ ਬੱਚਿਆਂ ਦੇ ਵਿਆਹ ਹੁੰਦੇ ਨੇ ਬੱਚਿਆਂ ਨੇ ਆਪਣੇ ਘਰ ਲੈਣੇ ਹੁੰਦੇ ਨੇ ਮਾਪਿਆਂ ਨਾਲ ਮੂਵ ਆਊਟ ਕਰ ਜਾਂਦੇ ਨੇ ਸੋ ਸਾਈਕਲ ਚੱਲਦਾ ਰਹੇਗਾ ਉਹਨਾਂ ਦਾ ਵਿਆਹ ਹੋਏਗਾ ਉਹਨਾਂ ਦੇ ਬੱਚੇ ਹੋਣਗੇ ਵੱਡੇ ਹੋਣਗੇ ਕਰ ਲੈਣਗੇ ਦਿਸ ਸਾਈਕਲ ਵਿਲ ਗੋ ਔਨ ਦ ਹਾਊਸਿੰਗ ਮਾਰਕੀਟ ਵਿਲ ਆਲਵੇਜ਼ ਗੋ ਔਨ ਇਟ ਜਸਟ ਬਿਕਾਜ਼ ਇੱਕ ਦਿਸ ਟ੍ਰੈਂਡ ਹੁੰਦਾ ਵੇ ਕਿ ਜਦੋਂ ਮਾਰਕੀਟ ਥੋੜੀ ਸ਼ਫਲ ਹੋ ਗਈ ਮਾਰਕੀਟ ਥੋੜੀ ਡਾਊਨ ਹੋ ਗਈ ਕਿਉਂਕਿ ਇੰਟਰਸਟ ਇੱਕਦਮ ਸਡਨਲੀ ਵੱਧ ਗਏ ਵਾਰ ਹੋ ਰਹੀ ਹੈ ਰਸ਼ੀਆ ਦੀ ਯੂਕਰੇਨ ਦੀ ਵਰਲਡ ਵਾਈਡ ਪੈਨਿਕ ਹੋ ਰਿਹਾ ਹੈ ਇਟਸ ਆਲ ਪੈਨਿਕ ਐਂਡ ਮਨੀ ਸਪਲਾਈ ਐਵਰੀਥਿੰਗ ਇਜ਼ ਟਾਈਟ ਰਾਈਟ ਨਾਓ ਇਸ ਕਰਕੇ ਥੋੜਾ pressure ਜ਼ਰੂਰ ਹੈਗਾ ਲੋਕਾਂ ਦੇ ਉੱਤੇ but they can call us so we'll try to release the pressure try to help them out absolutely of course Herman ji and I think ਇਸੇ ਕਰਕੇ ਤੁਸੀਂ ਇੰਨੇ ਸਾਲਾਂ ਤੋਂ ਕਮਿਊਨਿਟੀ ਦੇ ਨਾਲ ਜੁੜੇ ਹੋਏ ਹੋ ਬਾਰ-ਬਾਰ ਲੋਕੀ ਤੁਹਾਡੇ ਕੋਲ ਆਉਂਦੇ ਹਨ not just for their property needs but also for guidance ਜਿਸ ਤਰ੍ਹਾਂ ਇਸ ਵੇਲੇ ਸਾਰਿਆਂ ਨੂੰ ਚਾਹੀਦੀ ਹੈ long term planning ਲਈ thank you so much for your time Herman Singh ji Omni Mortgage ਵੱਲੋਂ ਤੁਸੀਂ ਸਾਡੇ ਨਾਲ ਜੁੜੇ ਬਹੁਤ ਹੀ important insight share ਕੀਤੀ thank you for that have a good rest of your evening ਸਤਿ ਸ੍ਰੀ ਅਕਾਲ ਜੀ ਸੋ ਜਿਸ ਤਰ੍ਹਾਂ ਹਰਮਨ ਜੀ ਨੇ ਕਿਹਾ ਇੱਕ ਸਿਕਲਿਕਲ ਟ੍ਰੈਂਡ ਹੈਗਾ ਹਾਊਸਿੰਗ ਮਾਰਕੀਟ ਦਾ ਬਟ ਇੱਥੇ ਸਾਨੂੰ ਉਮੀਦ ਜਾਂ ਹੌਸਲਾ ਲੂਜ਼ ਕਰਨ ਦੀ ਲੋੜ ਨਹੀਂ ਹੈਗੀ ਇਹ ਸਾਈਕਲ ਜਿਸ ਤਰ੍ਹਾਂ ਵੱਧਦਾ ਹੈ ਉਹ ਘਟਦਾ ਹੈ ਉਹ ਚੇਂਜ ਹੋਏਗਾ ਜ਼ਰੂਰ ਫੇਵਰੇਬਲ ਤਰੀਕੇ ਦੇ ਨਾਲ ਵੀ ਚੇਂਜ ਹੋਏਗਾ ਇਸ ਮੁੱਦੇ ਨੂੰ ਲੈ ਕੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਹਾਊਸਿੰਗ ਮਾਰਕੀਟ ਬਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਬ੍ਰੇਕ ਤੋਂ ਉਸ ਪਾਰ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਹਾਊਸਿੰਗ ਮਾਰਕੀਟ ਨੂੰ ਲੈ ਕੇ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਅਸੀਂ ਸ਼ੇਅਰ ਕਰ ਰਹੇ ਹਾਂ ਬਟ ਕਈਆਂ ਦਾ ਇਹ ਵੀ ਸਵਾਲ ਉੱਠਦਾ ਹੈ ਕਿ ਇਹਦੇ ਨਾਲ ਸਰਕਾਰ ਦਾ ਕੀ ਸੰਬੰਧ ਹੈ ਫੈਡਰਲ ਰਿਜ਼ਰਵ ਖਾਸ ਕਰਕੇ ਸਾਨੂੰ ਇਹ ਪਤਾ ਇੰਟਰਸਟ ਰੇਟਸ ਵਧਾ ਰਹੀ ਹੈ ਹਾਊਸਿੰਗ ਮਾਰਕੀਟ ਦੇ ਨਾਲ ਕਿਸ ਤਰ੍ਹਾਂ ਉਹ ਇੰਟਰਸਟ ਰੇਟਸ ਜੁੜੇ ਹੋਏ ਹੈ ਇੰਪੈਕਟ ਕਰ ਰਹੇ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਬਟ ਫੈਡਰਲ ਰਿਜ਼ਰਵ ਇਹ ਕਰ ਕਿਉਂ ਰਹੀ ਹੈ ਐਂਡ ਯੂ ਨੋ ਇਹ ਚੀਜ਼ ਵੀ ਸੁਣਨ ਨੂੰ ਮਿਲਦੀ ਹੈ ਕਿ ਫੈਡਰਲ ਰਿਜ਼ਰਵ ਹਰ ਇੱਕ ਕੋਸ਼ਿਸ਼ ਇਸ ਵੇਲੇ ਕਰ ਰਹੀ ਹੈ ਕਿ ਇਨਫਲੇਸ਼ਨ ਨੂੰ ਥੱਲੇ ਉਹ ਲੈ ਕੇ ਆਉਣ ਇਨਫਲੇਸ਼ਨ ਜੋ ਕਿ 9% ਤੱਕ ਪਹੁੰਚ ਚੁੱਕੀ ਹੈ ਮਹਿੰਗਾਈ ਜਿੰਨੀ ਕੁ ਵੱਧ ਗਈ ਹੈ ਆਮ ਲੋਕਾਂ ਲਈ ਇਹੋ ਜਿਹੇ ਔਖੇ ਸਵਾਲ ਉਹ ਪੁੱਛ ਰਹੇ ਹੈ ਕਿ ਅੱਜ ਅਸੀਂ ਗੱਡੀ 'ਚ ਤੇਲ ਪਵਾਈਏ ਜਾਂ ਸ਼ਾਮ ਦੇ ਖਾਣ ਪੀਣ ਲਈ ਆਪ ਦੇ ਪੈਸੇ ਬਚਾ ਕੇ ਰੱਖੀਏ ਆਈ ਮੀਨ ਇਟਸ ਅ ਰੀਅਲੀ ਟਫ ਟਾਈਮ ਫॉर द ਕੰਟਰੀ ਬਟ ਅਸੀਂ ਪਹਿਲੇ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਐਟ ਦੀ ਐਂਡ ਆਫ ਦ ਡੇ ਇਸ ਵੇਲੇ ਇਹ ਔਖਾ ਸਮਾਂ ਜ਼ਰੂਰ ਮਹਿਸੂਸ ਹੋ ਰਿਹਾ ਬਟ ਫੈਡਰਲ ਰਿਜ਼ਰਵ ਉਹਨਾਂ ਦਾ ਜੋ ਐਂਡ ਗੋਲ ਹੈ ਕਿ ਡਾਲਰ ਦੀ ਵੈਲਿਊ ਵਧਾਈ ਜਾਏ ਕਿ ਅੱਜ ਅਗਰ ਤੁਸੀਂ ਮੌਰਗੇਜ ਲੈਣ ਲਈ ਤੁਹਾਨੂੰ ਦਿੱਕਤ ਹੋ ਰਹੀ ਹੈ ਜਾਂ ਕੋਈ ਵੀ ਲੋਨ ਲੈਣ ਲਈ ਦਿੱਕਤ ਹੋ ਰਹੀ ਹੈ ਇਟਸ ਬਿਕਾਜ਼ ਫੈਡਰਲ ਰਿਜ਼ਰਵ ਦੀ ਇਹ ਕੋਸ਼ਿਸ਼ ਹੈ ਕਿ $1 ਦੀ ਵੈਲਿਊ comparatively to other world currencies ਵਧੇ ਇਨਫੈਕਟ ਕੱਲ੍ਹ ਦੀ ਹੀ ਖਬਰ ਹੈ ਕਿ
in 20 years 20 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਕਿ $1 ਤੇ €1 ਸੇਮ ਵੈਲਿਊ ਤੇ ਪਾਏ ਗਏ। ਪੈਰਿਟੀ ਇਹਨੂੰ ਕਿਹਾ ਜਾਂਦਾ ਹੈ ਕਿ $1 ਤੇ €1 ਦੀ ਸੇਮ ਇਸ ਵੇਲੇ ਵੈਲਿਊ ਹੈਗੀ ਦੁਨੀਆ ਦੇ ਵਿੱਚ। ਸੋ ਸਰਟਨਲੀ ਜੋ ਫੈਡਰਲ ਰਿਜ਼ਰਵ ਕਰ ਰਿਹਾ ਹੈ ਉਹ ਇਕੋਨਮੀ ਨੂੰ US ਇਕੋਨਮੀ ਨੂੰ ਸਹੀ ਡਾਇਰੈਕਸ਼ਨ ਵਿੱਚ ਲੈ ਕੇ ਜ਼ਰੂਰ ਜਾ ਰਿਹਾ ਹੈ, ਬਟ ਇਨ ਚੀਜ਼ਾਂ ਨੂੰ ਟਾਈਮ ਲੱਗਦਾ ਹੈ। ਭਾਵੇਂ ਉਹ ਅਸੀਂ ਇੰਟਰਸਟ ਰੇਟ ਹਾਈਕਸ ਦੇ ਬਾਰੇ ਗੱਲ ਕਰੀਏ, ਆਲਰੇਡੀ ਜੋ ਹਾਈਕਸ ਹੋ ਚੁੱਕੀਆਂ, ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹਾਈਕਸ ਇਸ ਸਾਲ ਅਨਾਊਂਸ ਕੀਤੀਆਂ ਗਈਆਂ, ਜੋ ਅੱਗੇ ਅਸੀਂ ਐਕਸਪੈਕਟ ਕਰ ਸਕਦੇ ਹਾਂ, ਉਹਨਾਂ ਦੇ ਨਾਲ ਹੋਪਫੁਲੀ ਜਾਂ ਐਕਸਪਰਟਸ ਨੂੰ ਉਮੀਦ ਹੈ ਕਿ ਅਗਲੇ ਸਾਲ ਸਾਨੂੰ ਇਨ ਸਾਰੀ ਚੀਜ਼ਾਂ ਦਾ ਇੰਪੈਕਟ ਵੇਖਣ ਨੂੰ ਮਿਲੇਗਾ। ਇਸ ਸਾਲ ਹਲੇ ਵੀ ਜੋ ਕੁਝ ਚੈਲੰਜਸ ਹਨ ਇਕਨੋਮਿਕ ਤੌਰ 'ਤੇ, ਫਾਈਨੈਂਸ਼ੀਅਲ ਤੌਰ 'ਤੇ, ਉਹ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਇਸੇ ਤਰ੍ਹਾਂ ਰਹਿਣ, ਸ਼ਾਇਦ ਹੋਰ ਵਰਸ ਵੀ ਹੋਣ ਜਦੋਂ ਫਾਲ ਅਤੇ ਵਿੰਟਰ ਦੇ ਮਹੀਨੇ ਆਉਂਦੇ ਹੈ, ਖਾਸ ਕਰਕੇ ਕਿਉਂਕਿ ਹਲੇ ਵੀ ਇਹ ਜੋ ਯੂਕਰੇਨ ਵਾਰ ਹੈ ਉਹ ਚੱਲ ਰਹੀ ਹੈ, ਖਤਮ ਹੋਣ ਦਾ ਕੋਈ ਲੱਗਦਾ ਨਹੀਂ ਕਿ ਕੋਈ ਉਮੀਦ ਅਸੀਂ ਇਮੀਡੀਏਟ ਫਿਊਚਰ ਦੇ ਵਿੱਚ ਰੱਖ ਸਕਦੇ ਹਾਂ। ਉਸ ਵਾਰ ਦੇ ਨਾਲ ਜੁੜੀ ਹੋਈ ਜੋ ਬਾਕੀ ਸਾਰੀ ਇਕਨੋਮਿਕ ਸਿਚੁਏਸ਼ਨਸ ਹਨ ਉਹ ਵੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਨਹੀਂ ਚੇਂਜ ਹੋਣਗੀਆਂ, ਬਟ ਨਵੰਬਰ ਦੇ ਵਿੱਚ ਇੱਕ ਵੱਡਾ ਚੇਂਜ ਜ਼ਰੂਰ ਹੋਏਗਾ। ਜੋ ਪੋਲੀਟੀਕਲ ਚੇਂਜ ਇਹ ਮਿਡ ਟਰਮ ਇਲੈਕਸ਼ਨਸ ਲੈ ਕੇ ਆਉਣਗੇ, ਉਸ ਤੋਂ ਬਾਅਦ ਵੀ ਅਸੀਂ ਰਿਲੀਫ ਐਕਸਪੈਕਟ ਕਰ ਸਕਦੇ ਹਾਂ। ਸੋ ਵਨਸ ਅਗੇਨ ਇਸ ਵੇਲੇ ਚੈਲੰਜਸ ਬਹੁਤ ਮਹਿਸੂਸ ਹੋ ਰਹੇ ਹੈ, ਬਟ ਇਸ ਸਾਲ ਤੱਕ ਤੁਸੀਂ ਪੈਸੇ ਬਚਾ ਕੇ ਰੱਖੋ ਜਿੰਨੇ ਕੁ ਤੁਸੀਂ ਬਚਾ ਸਕਦੇ ਹੋ, ਬਿਕਾਜ਼ ਕੈਸ਼ ਇਜ਼ ਕਿੰਗ। ਫੈਡਰਲ ਰਿਜ਼ਰਵ ਦਾ ਇਹੀ ਗੋਲ ਹੈ ਕਿ $1 ਦੀ ਤੁਹਾਡੇ ਕੈਸ਼ ਦੀ ਵੈਲਿਊ ਉਹ ਵਧਾਉਣ, ਤਦ ਹੀ ਇਨਫਲੇਸ਼ਨ ਥੱਲੇ ਜਾਊਗੀ। ਇਹਦੇ ਨਾਲ ਜੋ ਬਾਕੀ ਚੀਜ਼ਾਂ ਜੁੜੀਆਂ ਹੋਈਆਂ, ਅਨਫੋਰਚੂਨੇਟਲੀ ਉਨ ਸਾਰਿਆਂ ਦਾ ਸਾਨੂੰ ਜਿੱਦਾਂ ਕਹਿੰਦੇ ਨਾ, ਵੀ ਹੈਵ ਟੂ ਐਕਸਪੀਰੀਅੰਸ ਇਟ, ਬਟ ਇਟ ਵਿਲ ਗੈਟ ਬੈਟਰ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।